जस टीवी देख रहे हो तुसीं, मैं केपी सिंह तुहाडा स्वागत करदा। संगरूर दे धूरी विच एक इहो जी शर्मनाक घटना वापरी है जिस नाल पूरे समाज का मूँह है जिहड़ा नीवां हो गया। इस मामले ते लोग इंसाफ मांग रहे हैं ते सियासत आपो अपने तरीके नाल इस मामले नूं समझण दी कोशिश कर रही है। आम आदमी पार्टी के विधायक अमन अरोड़ा ने कैप्टन अमरिंदर सिंह मुख्यमंत्री को चिट्ठी लिखी है जिस विच उन्होंने कई डिमांड्स रखी है। उन्होंने कहा कि बच्चियों के बलात्कारियों को फांसी की सज़ा यकीनी बनावे कैप्टन सरकार। इस ही उन्होंने पॉक्सो एक्ट 2012 में सोध की मांग की है तो क्या है कि फांसी सज़ा दी जाए। सवाल असी इको पुछांगे कि फांसी नाल रुकणगे बलात्कार। धूरी कांड ते लोगों च गुस्सा, इस करके वार वार चर्चा भी करनी पैंती है, बहस भी करनी पैंती है। संगरूर के धूरी में मासूम ना बलात्कार के मामले लोगों का रोह वध्या। स्कूल वैन के कंडक्टर सने स्कूल प्रबंधन से भी पुलिस ने शिकंजा कस दिता। इंसाफ लई नेत्रियां कई जथेबंदियों विरोध तो बाद प्रशासन हरकत च आया। सूबे च विगड़ती कानून व्यवस्था मतलक विरोधियों ने सूबा सरकार को घेरिया। आप आगू अमन अरोड़ा ने मुख्यमंत्री कैप्टन अमरिंदर सिंह को चिट्ठी लिखी है। 12 साल तो घट उम्र दी बच्चियों के बलात्कारियों को फांसी सज़ा की मांग की है। विशेष फास्ट ट्रैक अदालतों की स्थापती मांग की है। पोक्सो एक्ट 2012 में सोध की भी मांग की गई है। सवाल एक पूछा जाएगा, वड्डा सवाल यह पूछा जाएगा इस बहस दे विच कि बच्चियों ना बलात्कार करने वाले नू फांसी सज़ा ना जुर्म घटेगा। इस सवाल से ही चर्चा करांगे। पैनल साडा मौजूद हैगा, उन्हां तुहाडा तारुफ करा रहे हैं। हरचंद सिंह बाठ साहब सीनियर वकील ने, बाठ साहब नू पोक्सो एक्ट बारे भी पता हैगा तो इस सियासत बारे भी समझ हैगी, इस करके बाठ साहब ने इत्थे सद्या। बाठ साहब तुहाडा बहुत स्वागत है। गुरमणी सिंह मांगड़ कांग्रेस से बुला रहे हैं, मांगड़ साहब तुहाडा बहुत स्वागत है। जगतार सिंह संघेड़ा आम आदमी पार्टी बुला रहे हैं, संघेड़ा साहब तुहाडा बहुत स्वागत है। अमरजीत सिंह धारनी श्रोमणी अकाली दल बुला रहे हैं, धारनी साहब तुहाडा बहुत स्वागत है। सब तो पहले सवाल संघेड़ा साहब तुहानूं करना चाहूँगा। संघेड़ा साहब, तुसीं इस मामले दे विच इंसाफ मांग रहे हो जां एक सियासत कर रहे हो? तुहाडे ते विरोधी इल्जाम ला रहे हैं कि आम आदमी पार्टी कोल कोई मुद्दा नहीं हैगा, इस लई मुद्दा चक लैंदे हैगे। मेरा सवाल यह नहीं हैगा कि तुसीं इह मुद्दा क्यों चुक्या, मुद्दा चुकना लाजमी हैगा। संघेड़ा साहब, सवाल यह हैगा पोक्सो एक्ट की गल होनी क्यों तुसीं कर रहे हो? नहीं, कोई सियासत की गल नहीं है ये, असी किसी नूं ब्लेम नहीं किया, किसी नूं एक्यूज नहीं किया है। बट जदों भी कोई इस तरह दियां घनौणियां सेंसेशनल चीज़ां जिहड़ियां मतलब जे मनुखी अणमनुखी घटनावां हुंदियां आ ते उदों फिर नैचुरली हर एक व्यक्ति जिहड़ा आ, हर एक आगू जिहड़ा आ, हर एक व्यक्ति, हर एक पार्टी चीज़ां दी फुल्ला फैली करदी आ कि किस तरह की कीता जावे, किधरों शिकंजा ज़्यादा कसिया जावे तां कि इहो जिहियां घटनावां ना होण। असी जो भी कर रहे हैं असी पॉजिटिव एटीट्यूड नाल कर रहे हैं, जबकि पहले ही लॉज हैगे आ। असी चाहते हैं कि उहदे विच होर भी जिते किते किते तरमीम की लोड़ है, जां जिहड़े उहदी स्पीडी जस्टिस की लोड़ है, जां मतलब उहदे विच किते पुलिस दे इमीजिएट एक्शन की लोड़ है, वह अमेंडमेंट्स की साडी भावना यह है। ਹੋਰ ਇਹਦੇ ਵਿੱਚ ਕੋਈ ਇਹੋ ਜਿਹੀਆਂ ਗੱਲਾਂ ਤੇ ਸਿਆਸਤ ਕਰਨ ਦਾ ਤਾਂ ਮਤਲਬ ਨਹੀਂ ਸਮਝਦਾ। ਗੁਰਮ ਸਿੰਘ, ਤੁਹਾਡੀ ਪਾਰਟੀ ਨੂੰ ਕਿਉਂ ਲੱਗਦਾ ਕਿ ਆਮ ਆਦਮੀ ਪਾਰਟੀ ਸਿਆਸਤ ਕਰ ਰਹੀ ਹੈ? ਦੇਖੋ ਕੇਪੀ ਜੀ, ਕੇਸ FIR ਰਜਿਸਟਰ ਹੋ ਚੁੱਕੀ ਹੈ ਤੇ ਜਿਹੜੀ ਧਾਰਾ ਲੱਗਦੀ ਹੈ ਪ੍ਰੀਵੈਂਸ਼ਨ ਆਫ ਚਿਲਡਰਨ ਅਗੇਂਸਟ ਸੈਕਸ਼ੂਅਲ ਅਫੈਂਸ, ਇਹਨੂੰ ਤੇ ਰੇਪ ਦੀ ਜਿਹੜੀ ਧਾਰਾ ਹੈਗੀ ਆ ਉਹ ਉਹਦੇ 'ਤੇ ਲਾ ਦਿੱਤੀ ਗਈ ਹੈ। ਤੇ ਇੱਥੇ ਸਾਰੇ ਆਪਾਂ ਨੂੰ ਸਾਰੀ ਪੋਲੀਟੀਕਲ ਪਾਰਟੀਜ਼ ਨੂੰ ਜਿਹੜਾ ਮੇਰੇ ਹਿਸਾਬ ਨਾਲ ਚਾਹੀਦਾ ਆ ਉਹ ਇਹਦੇ ਤੇ ਸਿਆਸੀ ਆਪਦੀਆਂ ਰੋਟੀਆਂ ਨਾ ਸੇਕ ਕੇ। ਤੁਹਾਨੂੰ ਇਹ ਵੀ ਮੰਨਣਾ ਚਾਹੀਦਾ ਨਾ ਇਮਾਨਦਾਰੀ ਨਾਲ ਕਿ ਕਿੰਨੇ ਪ੍ਰੈਸ਼ਰ ਤੋਂ ਬਾਅਦ ਤੁਸੀਂ ਇਸ ਮਾਮਲੇ 'ਚ ਅੱਗੇ ਵਧੇ। ਸਾਰਾ ਸ਼ਹਿਰ ਉੱਥੇ ਬੰਦ ਹੋ ਗਿਆ, ਸਕੂਲ ਕਾਲਜ ਬੰਦ ਕਰ ਦਿੱਤੇ ਗਏ, ਇੰਨੀਆਂ ਜਥੇਬੰਦੀਆਂ ਉੱਥੇ ਇਕੱਠੀਆਂ ਹੋਈਆਂ, ਥਾਣੇ ਦਾ ਘਰਾਓ ਕੀਤਾ ਗਿਆ, ਸਕੂਲ ਨੂੰ ਜਿੰਦਰਾ ਮਾਰਿਆ ਗਿਆ, ਉਸ ਤੋਂ ਬਾਅਦ ਤੁਸੀਂ ਹਰਕਤ ਵਿੱਚ ਆਏ ਹੋ, ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਮੰਗਲ ਸਾਹਿਬ, ਮਾਫ਼ ਕਰਨਾ। ਕੇਪੀ ਜੀ, ਦੇਖੋ 10 ਵਜੇ ਰਿਪੋਰਟ ਹੋਈ ਹੈ, 11 ਵਜੇ ਅਕਿਊਜ਼ ਨੂੰ ਅਰੈਸਟ ਕਰ ਲਿਆ ਗਿਆ ਆ। ਤੁਸੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਪੁਲਿਸ ਦੀ ਸਾਈਡ ਨਹੀਂ ਲੈ ਰਿਹਾ, ਮੈਂ ਇੱਕ ਜਨਰਲ ਗੱਲ ਕਰ ਰਿਹਾ। ਜਦੋਂ ਕੋਈ ਵੀ ਇਹੋ ਜਿਹਾ ਇੰਸੀਡੈਂਟ ਹੁੰਦਾ ਹੈ ਜੀ, ਤਾਂ ਸਭ ਤੋਂ ਜ਼ਿਆਦਾ ਜਿਹੜਾ ਦਬਾਅ ਹੈ ਉਹ ਪੁਲਿਸ ਦੇ ਉੱਤੇ ਹੀ ਹੁੰਦਾ ਹੈ। ਇਹਦੇ 'ਤੇ ਇਹ ਵੀ ਚੀਜ਼ ਦੇਖਣਾ ਹੁੰਦਾ ਹੈ ਕਿ ਜਿਹੜਾ ਅਕਿਊਜ਼ਡ ਹੈ ਜਾਂ ਕੋ ਅਕਿਊਜ਼ਡ, ਐਨੀਬਡੀ ਹੂ ਇਜ਼ ਇਨਵੋਲਵਡ, ਉਹਨਾਂ 'ਚੋਂ ਕੋਈ ਵੀ ਰਹਿ ਨਾ ਜਾਵੇ ਔਰ ਕੋਈ ਵੀ ਨਿਰਦੋਸ਼ ਦਾ ਨਾਂ ਨਾ ਵਿੱਚ ਡਰੈਗ ਹੋ ਜਾਵੇ। ਸੋ ਮੈਂ ਪੁਲਿਸ ਦੀ ਸਾਈਡ ਨਹੀਂ ਲੈ ਰਿਹਾ ਔਰ ਪੁਲਿਸ ਨੇ 1 ਘੰਟੇ ਦੇ ਵਿੱਚ ਜਿਹੜਾ ਮੇਨ ਅਕਿਊਜ਼ਡ ਸੀਗਾ ਉਹਨੂੰ ਅਰੈਸਟ ਕਰ ਲਿਆ ਹੈ। ਪੁਲਿਸ ਨੇ ਜਿਹੜੀ ਸਕੂਲ ਮੈਨੇਜਮੈਂਟ ਹੈ ਉਹਦੇ 'ਤੇ ਵੀ ਕੇਸ ਰਜਿਸਟਰ ਕਰ ਲਿਆ ਹੈ ਜੀ। ਹਾਂਜੀ ਤਾਰਨੀ ਸਾਹਿਬ, ਹਾਂਜੀ, ਤੁਹਾਨੂੰ ਲੱਗਦਾ ਕਿ ਸਰਕਾਰ ਨੇ ਸਹੀ ਸਮੇਂ 'ਤੇ ਸਾਰੇ ਕਦਮ ਚੁੱਕੇ ਆ? ਸਿਆਸਤ ਨਾ ਕਰੀ। ਨਹੀਂ ਨਹੀਂ, ਸਰਕਾਰ ਨੇ ਜੇ ਸਹੀ ਸਮੇਂ 'ਤੇ ਸਹੀ ਕਦਮ ਚੁੱਕੇ ਹੁੰਦੇ ਤਾਂ ਇਸ ਕੇਸ ਦੇ ਵਿੱਚ ਧਰਨੇ ਨਹੀਂ ਸੀ ਲੱਗਣੇ। ਕਿਸੇ ਦਾ ਕੋਈ ਉਹ ਇਸ ਤਰ੍ਹਾਂ ਦਾ ਇਹ ਹੁੰਦਾ ਨਹੀਂ, ਆਈਡੀਆ ਨਹੀਂ ਹੁੰਦਾ ਹੈਗਾ ਕਿ ਉਹ ਬਿਨਾਂ ਮਤਲਬ ਤੋਂ ਜਿਹੜੇ ਧਰਨੇ ਲਾਉਣੇ ਸ਼ੁਰੂ ਕਰ ਦੇਣ। ਸ਼ਾਇਦ ਮਾਂਗੜ ਸਾਹਿਬ ਨੂੰ ਸਾਰੀ ਕਹਾਣੀ ਸਿਚੁਏਸ਼ਨ ਦਾ ਪਤਾ ਵੀ ਨਾ ਹੋਵੇ, ਮੈਨੂੰ ਨਹੀਂ ਲੱਗਦਾ ਹੈਗਾ।
ਇਹ ਐਕਚੁਅਲੀ ਕਹਾਣੀ ਹੋਈ ਕਿਵੇਂ ਆ, ਸਕੂਲ ਦੇ ਵਿੱਚ ਪੇਰੈਂਟਸ ਟੀਚਰਸ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਉਹ ਬੱਚੀ ਜਿਹੜੀ ਹੈਗੀ ਸੀ ਉਹ ਕਿਤੇ ਫਸਟ ਫਲੋਰ ਦੇ ਉੱਤੇ ਚਲੀ ਗਈ, ਔਰ ਉਹ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਕਿ ਉਹ ਕੰਡਕਟਰ ਹੈਗਾ ਜਿਹੜਾ, ਉਹਦੀ ਬੱਚੀ ਵੀ ਉਹਦੇ ਨਾਲ ਹੀ ਪੜ੍ਹਦੀ ਹੈ। ਦੇਖੋ ਸ਼ਰਮ ਦੀ ਗੱਲ ਕਿੰਨੀ ਹੈਗੀ ਆ ਸਾਡੇ ਸਮਾਜ ਵਾਸਤੇ, ਔਰ ਉਹ ਜਿਹੜੀ ਹੈਗੀ ਹੈ ਉਸ ਬੱਚੀ ਨਾਲ ਉਹਨੇ ਉੱਥੇ ਜਾ ਕੇ ਕੀ ਜੋ ਵੀ ਕੁਕਰਮ ਕੀਤਾ ਉਸ ਦੇ ਨਾਲ ਜਿਹੜੀ ਬਲੀਡਿੰਗ ਤੋਂ ਜਿਹੜਾ ਹੈਗਾ ਬਾਅਦ 'ਚ ਪੇਰੈਂਟਸ ਨੂੰ ਪਤਾ ਲੱਗਿਆ। ਪਰ ਉਹਦੇ ਵਿੱਚ ਇਹ ਸੀ ਕਿ ਉਹ ਸਕੂਲ ਹੈ ਜਿਹੜਾ ਇੱਕ ਚੇਨ ਹੈ, ਬਹੁਤ ਵੱਡੇ ਆਦਮੀ ਉਹਦੇ ਵਿੱਚ ਜਿਹੜੇ ਹੈਗੇ ਇਨਵੋਲਵ ਹੈਗੇ ਆ, ਉਹਨਾਂ ਨੇ ਆਪਣੀ ਬਦਨਾਮੀ ਕਰਕੇ ਆਪਣਾ ਰਸੂਖ ਵਰਤ ਕੇ ਪਹਿਲਾਂ ਕੋਸ਼ਿਸ਼ ਕੀਤੀ ਕਿ FIR ਨਾ ਦਰਜ ਹੋਵੇ ਕਿਸੇ ਤਰੀਕੇ ਦੇ ਨਾਲ, ਇਸ ਤਰ੍ਹਾਂ ਹੀ ਮਾਮਲਾ ਜਿਹੜਾ ਹਸ਼ਪ ਹੋ ਜਾਵੇ ਕਿਸੇ ਤਰ੍ਹਾਂ, ਉਸ ਬੰਦੇ ਨੂੰ ਬੇਸ਼ੱਕ ਕੱਢ ਦਈਏ ਜਾਂ ਹੋਰ ਜੋ ਵੀ ਕੰਮ ਕਰ ਸਕੀਏ ਕਰੀਏ, ਪਰ ਕੋਸ਼ਿਸ਼ ਕਰੀਏ ਕਿ ਸਕੂਲ ਦੀ ਬਦਨਾਮੀ ਨਾ ਹੋਵੇ। ਸਿਰਫ ਸਕੂਲ ਦੀ ਬਦਨਾਮੀ ਪਿੱਛੇ ਉਸ ਬੱਚੇ ਨੂੰ ਜਿਹੜਾ ਹੈਗਾ ਉਹਨਾਂ ਨੇ ਉਹਦੇ 'ਤੇ ਲਾਤਾ। ਅਤੇ ਇਸ ਕਰਕੇ ਦੇਖੋ ਕਾਂਗਰਸ ਜਿਹੜੀ ਹੈਗੀ ਆ ਇਹ ਵੱਡੇ ਵੱਡੇ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈਗੀ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਧਰਨੀ ਸਾਹਿਬ ਰਹੀ ਗੱਲ, ਇੱਕ ਮਿੰਟ ਗਲਤ ਗੱਲ ਕਰ ਰਹੇ ਹੋ ਜੀ, ਬਾਕੀ ਸੁਣ ਲਓ। ਅਮਨ ਅਰੋੜਾ ਜੀ ਦੀ ਜਿਹੜੀ ਗੱਲ ਹੈਗੀ ਆ ਚਿੱਠੀ ਲਿਖਣ ਵਾਲੀ ਗੱਲ, ਇਹਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੈਗੀ ਆ, ਉਹ ਪੋਲੀਟੀਸਾਈਜ਼ ਕਰ ਰਹੇ ਆ ਮਾਮਲੇ ਨੂੰ ਜਾਂ ਕੀ ਕਰ ਰਹੇ ਆ? ਪਰ ਮੈਂ ਇਹ ਸਾਨੂੰ ਲੱਗਦਾ ਪੋਲੀਟੀਸਾਈਜ਼ ਕਰ ਰਹੇ ਨਹੀਂ, ਮੈਂ ਉਹੀ ਦੱਸਣ ਲੱਗਿਆ ਨਾ, ਮੈਂ ਇਹ ਕਹਿੰਦਾ ਵੀ ਘੱਟੋ ਘੱਟ ਉਹ ਇੱਕ ਉਸ ਏਰੀਏ ਨੂੰ ਬਿਲੋਂਗ ਕਰਦੇ ਹੈਗੇ ਆ, ਉੱਥੇ ਤੋਂ ਉਹਨਾਂ ਦਾ MP ਵੀ ਜਿੱਤਿਆ ਹੈਗਾ, ਘੱਟੋ ਘੱਟ ਉਹ ਚੌਕੀਦਾਰ ਦਾ ਰੋਲ ਤਾਂ ਨਿਭਾ ਰਹੇ ਹੈ, ਔਰ ਲੋਕਾਂ ਦੇ ਨਾਲ ਖੜੇ ਹੋ ਕੇ ਜਿਹੜੇ ਉਸ ਟਾਈਮ ਉਹਦੇ ਦੋਸ਼ੀ ਹੈਗੇ ਆ। ਹੁਣ ਦੋਸ਼ ਦੀ ਕੀ ਗੱਲ ਹੈਗੀ ਆ ਤੁਹਾਨੂੰ ਸਾਰਾ ਵਟਸਐਪ ਜ਼ਿਆਦਾ ਦੱਸ ਦੇਣਗੇ, ਉਹਦੇ ਵਿੱਚ ਇਹ ਹੈਗਾ ਕਿ ਮੈਨੇਜਮੈਂਟ ਵੀ ਇਨਵੋਲਵ ਹੋਣੀ ਹੈਗੀ। ਨਹੀਂ ਧਾਰਨੀ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਕਾਂਗਰਸ ਮੈਨੇਜਮੈਂਟ ਨੂੰ ਬਚਾ ਰਹੀ ਸੀ? ਬਿਲਕੁਲ ਬਚਾ ਰਹੀ ਸੀ। ਮਾਗੜ ਸਾਹਿਬ, ਫਰਜ਼ ਇਲਜ਼ਾਮ ਕਿਉਂ ਲੱਗਦੇ ਆ ਇਹ? ਦੇਖੋ ਜੀ KP ਜੀ, ਜਿਹੜੀ ਸਟੇਟ ਗਵਰਨਮੈਂਟ ਹੈਗੀ ਹੈ, ਕੋਈ ਵੀ ਹੈ, ਸਾਡੀ ਹੋਵੇ ਕਿਸੇ ਦੀ ਹੋਵੇ, ਉਹਦੇ 'ਤੇ ਇਲਜ਼ਾਮ ਲੱਗਦੇ ਹੀ ਹੈ। ਪਰ ਦ ਫੈਕਟ ਆਫ ਦੀ ਮੈਟਰ ਰਿਮੇਨਸ, ਜਿਹੜਾ ਅਕਿਊਜ਼ਡ ਹੈਗਾ ਹੀ ਹੈਜ਼ ਬਿਨ ਬੁਕਡ, ਜਿਹੜੀ ਸਕੂਲ ਮੈਨੇਜਮੈਂਟ ਹੈ ਦੇ ਹੈਵ ਬਿਨ ਬੁਕਡ। ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂ ਮਾਮਲਾ ਪੁੱਟ ਨਹੀਂ ਕਰਿਆ ਤਾਂ ਉਹਦਾ ਵੀ ਧਾਰਾ ਉਹਦੇ ਖਿਲਾਫ ਸੈਕਸ਼ਨ 21 ਹੈਗੀ ਹੈ ਜਿਹੜੀ ਬਿਲਕੁਲ ਸੁਣਿਆ ਵੀ ਹੋਵੇ ਕਿਤੇ, ਕਿਸੇ ਨੇ ਦੇਖਿਆ ਵੀ ਹੋਵੇ, ਧਾਰਾਵਾਂ ਦੇ ਤਹਿਤ ਮੁਲਜ਼ਮਾਂ ਦੇ ਖਿਲਾਫ਼ ਤੇ ਜਿਹਨਾਂ ਨੇ ਮੁਲਜ਼ਮਾਂ ਨੂੰ ਬਚਾਇਆ ਹੈਗਾ, ਜਿਹਨਾਂ ਨੇ ਤੱਥ ਲੁਕੋਏ ਹੈ ਕਿ ਉਹਨਾਂ ਦੇ ਖਿਲਾਫ਼ ਕੀ ਕਾਰਵਾਈ ਹੋ ਸਕਦੀ ਹੈ, ਕਿ ਫਾਂਸੀ ਨਾ ਰੁਕਣਗੇ ਬਲਾਤਕਾਰ, ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂਗਾ। ਸਵਾਲ ਇੱਕੋ ਪੁੱਛਣ ਵਾਲਾ ਸਵਾਲ, ਅਸੀਂ ਇਹ ਪੁੱਛ ਰਹੇ ਹਾਂ ਕਿ ਬੱਚੀਆਂ ਨਾਲ ਬਲਾਤਕਾਰ ਕਰਨ ਵਾਲਿਆਂ ਨੂੰ ਫਾਂਸੀ ਸਜ਼ਾ ਨਾਲ ਜੁਰਮ ਕੱਟੇਗਾ ਬਾਠ ਸਾਹਿਬ, ਜਿਹੜੀ ਮੰਗ ਕੀਤੀ ਗਈ ਹੈਗੀ ਹੈ, ਮੰਗ ਪਹਿਲੀ ਵਾਰ ਨਹੀਂ ਉੱਠੀ, ਇਸ ਤੋਂ ਪਹਿਲਾਂ ਹੀ ਮੰਗ ਉੱਠਦੀ ਰਹੀ ਹੈਗੀ। ਮੇਰਾ ਸਵਾਲ ਹੈਗਾ ਪੋਕਸੋ ਐਕਟ ਹੁੰਦਾ ਕੀ ਹੈ? KP ਸਿੰਘ ਜੀ, ਇਸ ਤੋਂ ਪਹਿਲਾਂ ਕਿ ਮੈਂ ਇਹਦੀ ਜਿਹੜੀ ਲੀਗਲ ਪੋਜੀਸ਼ਨ 'ਤੇ ਆਵਾਂ, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਦੁੱਖਦਾਈ ਔਰ ਬਹੁਤ ਹੀ ਸ਼ਰਮਨਾਕ ਇੱਕ ਜਿਹੜੀ ਘਟਨਾ ਹੋਈ ਹੈ, ਜਿਹਦੀ ਬਹੁਤ ਸਾਰੇ ਤਬਕਿਆਂ ਵੱਲੋਂ ਨਿੰਦਾ ਕਰਨੀ ਬਣਦੀ ਹੈ, ਔਰ ਬਿਲਕੁਲ ਸਾਡੇ ਜਿਹੜੇ ਰਿਪ੍ਰਜੈਂਟੇਟਿਵ ਨੇ ਪੋਲੀਟੀਕਲ ਪਾਰਟੀਜ਼ ਦੇ, ਉਹਨਾਂ ਠੀਕ ਕਿਹਾ ਕਿ ਇਹਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ। ਘੱਟੋ ਘੱਟ ਬਹੁਤ ਸਾਰੇ ਜਿਹੜੇ ਇਸ਼ੂ ਇਹੋ ਜਿਹੇ ਉੱਠਦੇ ਨੇ ਜਿਹਦੇ ਉੱਤੇ ਅਸੀਂ ਅਵੋਇਡ ਕਰ ਸਕਦੇ ਹਾਂ, ਔਰ ਅਸੀਂ ਇਹੋ ਜਿਹਾ ਮਾਹੌਲ ਕ੍ਰੀਏਟ ਕਰਨ ਦੇ ਲਈ ਸਾਰੇ ਰਲ ਕੇ ਕਰੀਏ ਕਿ ਸਾਨੂੰ ਜਿਹੜੀ ਅੱਜ ਅਸੀਂ ਇੱਥੇ ਡਿਸਕਸ ਕਰ ਰਹੇ ਹਾਂ, ਜਿਹਦੇ ਉੱਤੇ ਅਸੀਂ ਡਿਬੇਟ ਕਰ ਰਹੇ ਹਾਂ, ਜਿਹੜੀ ਗੱਲ ਕਰ ਰਹੇ ਹਾਂ, ਇਹੋ ਜਿਹੀ ਜਿਹੜੀ ਨੌਬਤ ਆ ਅੱਗੇ ਕਦੇ ਨਾ ਆਵੇ, ਇਸ ਗੱਲ ਦੇ ਉੱਤੇ ਕਰੀਏ। ਹੁਣ ਜਿਹੜੀ ਤੁਹਾਡੀ ਗੱਲ ਹੈ ਕਿ ਇਸ ਕਾਨੂੰਨ ਦੇ ਬਾਰੇ ਦੇ ਉੱਤੇ, ਇਹ KP ਸਿੰਘ ਜੀ, ਪਿਛਲੇ ਜਦੋਂ ਇਸ ਸਮੇਂ ਦੇ ਦੌਰਾਨ ਜਿਹੜਾ ਸੀ, ਪਿਛਲੇ 20-25 ਸਾਲਾਂ ਤੋਂ ਇਸ ਤਰ੍ਹਾਂ ਦੀਆਂ ਕਾਫੀ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਹਰਾਸਮੈਂਟ ਸੀ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਦੇ ਖਿਲਾਫ਼ ਜਿਹੜੀਆਂ ਗਲਤ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਸੀ। ਔਰ ਉਹਦੇ ਵਿੱਚ ਜਿਹੜਾ ਸਾਡਾ IPC ਹੈ, ਜਿਹੜਾ ਸਾਡਾ ਮੇਨ ਜਿਹੜਾ ਜਿਹਨੂੰ ਅਸੀਂ ਜਿਹੜਾ ਕਹਿੰਦੇ ਇੰਡੀਅਨ ਪੈਨਲ ਕੋਡ, ਉਹਦੇ ਵਿੱਚ ਖਾਸ ਜਿਹੜਾ ਉਹਨਾਂ ਸਪੈਸੀਫਿਕ ਜਿਹੜੀ ਖਾਸ ਜਿਹੜੇ ਓਫੈਂਸ ਸੀ, ਜੁਰਮ ਸੀ, ਉਹਨਾਂ ਨਾਲ ਉਹ ਪ੍ਰੋਪਰਲੀ ਡੀਲ ਨਹੀਂ ਸੀ ਕਰਦਾ, ਮਤਲਬ ਉਹਨੂੰ ਟੱਚ ਕਰਦਾ ਸੀ, ਪਰ ਹਰ ਜਿਹੜਾ ਓਫੈਂਸ ਹੈ ਬੱਚਿਆਂ ਦੇ ਨਾਲ ਜਿਹੜਾ ਵੀ ਇਸ ਤਰ੍ਹਾਂ ਦਾ ਹੁੰਦਾ ਹੈ ਚਿਲਡਰਨ ਦੇ ਨਾਲ, ਉਹਨਾਂ ਨੂੰ ਸਪੈਸੀਫਿਕਲੀ ਡੀਲ ਨਹੀਂ ਸੀ ਕਰਦਾ। ਤਾਂ ਇਹ ਲੋੜ ਸਮਝੀ ਗਈ ਕਿ ਬੱਚਿਆਂ ਦੇ ਨੂੰ ਜਿਹੜਾ ਬਚਾਉਣ ਦੇ ਲਈ
एक जिहड़ा पिछले समय च ट्रेंड जिहड़ा चल रहा सी बहुत सारिया घटनावां सामने आ रही सी तां जिहड़ी सिविल सोसाइटी वल्लों और वक्रे वक्रे जिहड़ियां सियासी पार्टियां सी उन्होंने रल के जिहड़ा है प्रपोज़ किया इस गल्लों लिया कि अज पूरे साढ़े हिंदुस्तान दे विच नहीं पूरे दुनिया दे विच बच्चियां नूं बचाउण दे लई उन्हां नूं डिफेंड करन दे लई उन्हां नूं प्रोटेक्ट करन दे लई इस तरह के जिहड़े पूरी दुनिया दे विच कानून बन रहे आ तां घट्टो घट्ट साढ़े देश दे विच वी इह होना चाहीदा है कि असीं जिहड़ा साडा फ्यूचर है देखो जी इह मतलब इहो जी कोई घटना होवे चाहे मैं कहना बच्चे तो भी जिहड़ा मेजर होवे कोई उहदे उत्ते वी एक सारी उम्र का एक स्टिगमा एक दाग जिहड़ा बन जांदा उहदे बच्चे का सारा फ्यूचर जिहड़ा वा उह दाग ते हुंदा ते जिहड़े मतलब एक टेंडर एज है उहदे विच जिहड़ी वी कोई इहो जी ऑफेंस हुंदा है तां एक बहुत सीरीयस संजीदा इशू है इस करके पार्लीमेंट ने जिहड़ा 2012 दे विच बहुत ही डिबेट करके एक जिहड़ा एक्ट पास किया जिहदा नाम सी द प्रोटेक्शन ऑफ चिल्ड्रन फ्रॉम सैक्सुअल ऑफेंसिज एक्ट 2012 ये 2012 दे विच पास होया ये जिहड़ा सैक्शन 3 तो लैके 10 तक जिहड़े जिहड़े वक्री वक्री उहदे विच जिहड़े आ उह दित्ते आ कि किस तरह का बच्चे नाल ऑफेंस आ ते उहदी की जिहड़ी सज़ा जिहड़ी आ उह निर्धारित होवे उहदे विच हरासमेंट तो लैके परेशान तो करन तो पोर्नोग्राफी वर्गियां तो लैके जिहड़ा सैक्सुअल असाल्ट है उहदे तो लैके पेनीट्रेटिव जिहनू असीं कह दिंदे उहदे तो लैके मैनेजमेंट ते की सकंजा कसे मैं आ रहा जी एक सैकिंड च आ रहा मैं उहदे विच इस करके सारे नूं बणाया और उहदे विच रीसेंटली 2018 दे विच उहदे विच जिहड़ी आ मतलब अमेंडमेंट भी कीती पहलां उहदे विच जिहड़ियां सजावां थोड़ियां घट सी उहदे विच जिहड़ियां पिछले समें च होईआं उहनां नूं जिहड़ा है मतलब जिहड़ी डैथ सेंटेंस जिहड़ी आ उह सेंटर क्योंकि सेंटर दा एक्ट है सेंटर ने प्रपोज़ कीता अमेंडमेंट कीतीआं कि इहदे विच आ अमेंडमेंट होण जिहदे विच डैथ सेंटेंस तक भी जिहड़ा हो गया लाइफ इंप्रिजनमेंट टिल दी डैथ इह सारीआं प्रावधान 2018 दी जिहड़ी अमेंडमेंट है उहदे विच आए कीतीआं गईआं ने तां कि ਜਿਹੜਾ ਬੱਚਿਆਂ ਦੇ ਜਿਹੜਾ ਉਹਨਾਂ ਦੀ ਲਾਈਫ ਹੈ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਸੇਫਗਾਰਡ ਕੀਤਾ ਜਾਵੇ ਅਤੇ ਇੱਕ ਇਹੋ ਜਿਹਾ ਮਾਹੌਲ ਕੀਤਾ ਜਾਵੇ ਕਿ ਜੇ ਕੋਈ ਇਹੋ ਜਿਹਾ ਆਦਮੀ ਕੋਈ ਕੰਮ ਕਰਦਾ ਹੈ ਤਾਂ ਉਹਨੂੰ ਪਤਾ ਹੋਵੇ ਕਿ ਹਾਂ ਮੇਰੇ ਨਾਲ ਇਹ ਵਾਪਰ ਸਕਦਾ ਅਤੇ ਘੱਟੋ ਘੱਟ ਕੁਝ ਡਰ ਉਹਨੂੰ ਅਸੀਂ ਲੀਗਲ ਟਰਮ 'ਚ ਡੈਟਰੈਂਟ ਕਹਿੰਦੇ ਹਾਂ ਕਿ ਘੱਟੋ ਘੱਟ ਉਹਦੇ 'ਤੇ ਇਹ ਬਣਿਆ ਰਹੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਕੂਲ ਇਹ ਇਕੱਲਾ ਸਕੂਲ ਨਹੀਂ ਹੈ ਇਹ ਕਿਤੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਜਿਹੜੀ ਇੱਕ ਪਬਲਿਕ ਪਲੇਸ ਹੈ ਇਹਨੂੰ ਅਸੀਂ ਬਰੋਡਰ ਸੈਂਸ ਦੇ ਵਿੱਚ ਦੇਖੀਏ ਇੱਕ ਸਕੂਲ ਇਕੱਲਾ ਇਸ਼ੂ ਨਹੀਂ ਹੈ ਚਾਹੇ ਉਹ ਕਿੰਡਰਗਾਰਡਨ ਤੋਂ ਲੈ ਕੇ ਕੋਈ ਵੀ ਜਿਹੜੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਅਦਾਰੇ ਨੇ ਉਹਨਾਂ ਦੇ ਵਿੱਚ ਜਿਹੜੇ ਪਬਲਿਕ ਅਦਾਰੇ ਨੇ ਜਿਨ੍ਹਾਂ ਦੇ ਵਿੱਚ ਬੱਚੇ ਜਿਹੜੇ ਉਹ ਜਾਂਦੇ ਨੇ ਪੜ੍ਹਦੇ ਨੇ ਜਾਂ ਕਿਸੇ ਵੀ ਕੰਮ ਦੇ ਲਈ ਜਾਂਦੇ ਨੇ ਜੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੁੰਦੀ ਆ ਔਰ ਜਿਹੜੀ ਉੱਥੋਂ ਦੀ ਮੈਨੇਜਮੈਂਟ ਹੈ ਜਾਂ ਜਿਹੜੀ ਉੱਥੋਂ ਦੀ ਕੰਪੀਟੈਂਟ ਅਥਾਰਟੀ ਹੈ ਜੇ ਉਹਦੇ 'ਤੇ ਪ੍ਰੋਪਰ ਐਕਸ਼ਨ ਲੈ ਕੇ ਇਮੀਡੀਏਟਲੀ ਜਿਹੜੀ ਲਾਅ ਫੋਰਸਿੰਗ ਏਜੰਸੀ ਆ ਪੁਲਿਸ ਹੈ ਉਹਨਾਂ ਨੂੰ ਇਨਫੋਰਮ ਨਹੀਂ ਕਰਦੇ ਆਈ ਐਮ ਸੇਇੰਗ ਇਮੀਡੀਏਟਲੀ ਵਿਦਆਊਟ ਐਨੀ ਡਿਲੇ ਦੈਨ ਦੇ ਆਰ ਆਲਸੋ ਪਾਰਟਨਰ ਦੇ ਆਰ ਆਲਸੋ ਲਾਇਬਲ ਜੇ ਸਕੂਲ ਪ੍ਰਬੰਧਨ ਤੁਰੰਤ ਹਰਕਤ ਵਿੱਚ ਆਉਂਦਾ ਅਤੇ ਇਹਦਾ ਮੈਂ ਸਕੂਲ ਪ੍ਰਬੰਧਨ ਇਸ ਸਕੰਜੇ ਤੋਂ ਬਚ ਸਕਦਾ ਬਿਲਕੁਲ ਸੀਗਾ ਠੀਕ ਹੈ ਜੀ ਮੈਂ ਧਰਨੀ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਮੈਂ ਉਸ ਨੂੰ ਥੋੜ੍ਹਾ ਜਿਹਾ ਜ਼ਰੂਰ ਕਹਾਂਗਾ ਕਿ ਜੇ ਇਹੋ ਜਿਹੀ ਗੱਲ ਹੋਈ ਹੁੰਦੀ ਔਰ ਇਮੀਡੀਏਟ ਜਿਵੇਂ ਮੰਗ ਸਾਹਿਬ ਨੇ ਕਿਹਾ ਜੇ ਇਮੀਡੀਏਟ ਐਕਸ਼ਨ ਲਿਆ ਗਿਆ ਹੁੰਦਾ ਉਸੇ ਵੇਲੇ ਮੈਨੇਜਮੈਂਟ ਨੇ ਵੀ ਜਿਹੜਾ ਕੋਆਪਰੇਟ ਕੀਤਾ ਹੁੰਦਾ ਪੁਲਿਸ ਦੇ ਨਾਲ ਤਾਂ ਜਿਹੜੇ ਉੱਥੇ ਧਰਨੇ ਮੁਜ਼ਾਹਰੇ ਜਾਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਜੇ ਨੌਬਤ ਆਈ ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਡਿਲੇ ਹੋਈ ਆ ਕਿਸੇ ਨਾ ਕਿਸੇ ਤਰ੍ਹਾਂ ਨਾਲ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬਚਾਉਣ ਦੀ ਗੱਲ ਹੋਈ ਆ ਇਸ ਕਰਕੇ ਇਹੋ ਜਿਹੇ ਘੱਟੋ ਘੱਟ ਇਸ਼ੂ ਦੇ ਉੱਤੇ ਇਹੋ ਜਿਹੀ ਗੱਲ ਮੰਗੜ ਸਾਹਿਬ ਹਾਂਜੀ ਤੁਹਾਨੂੰ ਪਰਸਨਲੀ ਵੀ ਇਹ ਲੱਗਦਾ ਹੈਗਾ ਕਿ ਸਕੂਲ ਪ੍ਰਬੰਧਨ ਨੇ ਕੋਤਾਹੀ ਵਰਤੀ ਹੈ ਦੇਖੋ ਜੀ ਜੇ ਉਹਨਾਂ ਨੇ ਵਰਤੀ ਆ ਬਿਲਕੁਲ ਕੋਈ ਵੀ ਪੇਰੈਂਟ ਜਦੋਂ ਆਪਣੇ ਬੱਚੇ ਨੂੰ ਸਕੂਲ 'ਚ ਭੇਜਦਾ ਆ ਤਾਂ ਉਹ ਜਿਹੜੀ ਸੋਲ ਰਿਸਪੋਂਸੀਬਿਲਟੀ ਆ ਬੱਚੇ ਦੀ ਵੈਲਬੀਇੰਗ ਦੀ ਉਹ ਸਕੂਲ ਦੇ ਵਿੱਚ ਸਕੂਲ ਦੀ ਰਿਸਪੋਂਸੀਬਿਲਟੀ ਹੁੰਦੀ ਹੈ ਅਤੇ ਕੋਈ ਵੀ ਅਦਾਰਾ ਸਕੂਲ ਕਾਲਜ ਜਦੋਂ ਕੋਈ ਬੱਚਾ ਉਹਨਾਂ ਦੇ ਪਰਮਾਈਸਿਸ ਦੇ ਵਿੱਚ ਐਂਟਰ ਕਰ ਜਾਂਦਾ ਹੈ ਅਤੇ ਉਹ ਉਹਨਾਂ ਦੀ ਉੱਤੇ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਅਤੇ ਉਹ ਆਪਦਾ ਪੱਲਾ ਨਹੀਂ ਚੜਾ ਸਕਦੇ ਲੀਗਲੀ ਵੀ ਬਾਰਡ ਸਾਹਿਬ ਅਤੇ ਧਾਰਨੀ ਸਾਹਿਬ ਮੇਰੀ ਗੱਲ ਨਾਲ ਮੇਰੇ ਖਿਆਲ ਨਾਲ ਸਹਿਮਤ ਹੋਣਗੇ ਅਤੇ ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਹਾਲੇ ਤੱਕ ਇਹੀ ਪਤਾ ਚੱਲਿਆ ਉਹਨਾਂ ਨੇ ਪਹਿਲਾਂ ਓਨ ਅਪ ਕਰਨ ਤੋਂ ਉਹ ਕਰਤਾ ਲੇਕਿਨ ਪੁਲਿਸ ਨੇ ਮੈਨੇਜਮੈਂਟ ਨੂੰ ਵੀ ਉਹਦੇ ਵਿੱਚ ਬੁੱਕ ਕਰ ਲਿਆ ਹੈ ਉਹਨਾਂ 'ਤੇ ਕੇਸ ਰਜਿਸਟਰ ਹੋ ਗਿਆ ਹੈ ਸੋ ਆਪਾਂ ਪੁਲਿਸ ਨੂੰ ਜਾਂ ਕਿਸੇ ਇਹਨੂੰ ਪੋਲੀਟੀਕਲਾਈਜ਼ ਨਾ ਕਰੀਏ ਬਿਲਕੁਲ ਆਪਾਂ ਸਾਰਿਆਂ ਨੂੰ ਕਿਉਂ ਲੱਗਦਾ ਕਿ ਪੋਲੀਟੀਕਲਾਈਜ਼ ਹੋ ਰਿਹਾ ਹੈ
देखो जी आज आज जड़ी चिट्ठी है ਤੁਸੀਂ ਆਪ ਮੌਕਾ ਦਿੱਤਾ ਨਾ ਨਹੀਂ ਸਰ ਅਸੀਂ ਮੌਕਾ ਨਹੀਂ ਦਿੱਤਾ ਜੇ ਪਹਿਲਾਂ ਐਕਸ਼ਨ ਲਿਆ ਹੁੰਦਾ ਤੇ ਸ਼ਾਇਦ ਇਹ ਮੌਕਾ ਨਾ ਹੁੰਦਾ ਸਰ ਨਾ ਹੀ ਨਹੀਂ ਜਿੱਥੇ ਬੰਦੀਆਂ ਇਕੱਠੀਆਂ ਹੁੰਦੀਆਂ ਨਾ ਤੂਰੀ ਸ਼ਹਿਰ ਗੁੱਸੇ ਵਿੱਚ ਆਉਂਦਾ ਦੇਖੋ ਮੈਂ ਤੁਹਾਨੂੰ ਦੱਸਦਾ ਮੈਨੂੰ ਕਿਉਂ ਲੱਗਦਾ ਆ ਚਿੱਠੀ ਉਹਦਾ ਪ੍ਰਮਾਣ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਨੇ ਲਿਖੀ ਹੈ ਇਹਦੇ ਵਿੱਚ ਜਿਹੜਾ ਆਈਪੀਸੀ ਹੈ 376 ਉਹਦੇ ਵਿੱਚ ਆਲਰੇਡੀ ਇਹ ਪ੍ਰੋਵੀਜ਼ਨ ਹੈ ਠੀਕ ਹੈ ਕਿ ਜੇ ਕੋਈ ਅਫੈਂਸ 12 ਸਾਲ ਤੋਂ ਘੱਟ ਉਮਰ ਦੇ ਬੱਚੇ ਦੇ ਨਾਲ ਕੋਈ ਇਦਾਂ ਦੇ ਇਨਸੀਡੈਂਟ ਹੁੰਦਾ ਹੈ ਅਨਫੋਰਚੂਨੇਟ ਇਨਸੀਡੈਂਟ ਤੇ ਉਹਦੇ ਵਿੱਚ 376A ਦੇ ਪ੍ਰੋਵੀਜ਼ਨ ਦੇ ਆਈਪੀਸੀ ਦੇ ਪ੍ਰੋਵੀਜ਼ਨ ਦੇ ਅਧੀਨ ਉਹਦੇ ਨੂੰ ਡੈਥ ਸੈਂਟੈਂਸ ਆਲਰੇਡੀ ਹੈਗੀ ਹੈ ਨਹੀਂ ਕੀਤੀ ਉਹਦੇ ਚ ਕੱਲੀ ਇਹ ਡੈਥ ਪੈਨਲਟੀ ਦੀ ਗੱਲ ਨੀ ਹੈ ਸਾਰਾ ਹੀ ਵਕੀਲ ਸਾਹਿਬ ਨੇ ਡਿਟੇਲ ਚ ਦੱਸਿਆ ਹੈਗਾ ਕਿ ਸੈਕਸ਼ਨ 3-10 ਦਾ ਕੀ ਹੈ ਤੇ 2018 ਚ ਅਮੈਂਡਮੈਂਟ ਕਾਹਦੀ ਹੋਈ ਹੈ ਜੇ ਮੱਧ ਪ੍ਰਦੇਸ਼ ਨੇ ਹਰਿਆਣਾ ਨੇ ਰਾਜਸਥਾਨ ਨੇ ਅਡਾਪਟ ਕਰ ਲਈ ਹੈ ਤੇ ਜੇ ਆਮ ਆਦਮੀ ਪਾਰਟੀ ਨੇ ਕਹਿਤਾ ਵੀ ਪੰਜਾਬ ਸਰਕਾਰ ਵੀ ਇਹਨੂੰ ਦੇਖ ਲਵੇ ਇਹਦੇ ਚ ਕੀ ਮਾੜੀ ਗੱਲ ਹੈ ਥੋੜਾ ਓਵਰ ਕੌਂਸ਼ੀਅਸ ਹੋਏ ਹੋਏ ਸਾਨੂੰ ਤਾਂ ਇਸ ਗੱਲ ਤੇ ਵਿਚਾਰ ਕਰਨੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਇਹ ਘਟਨਾਵਾਂ ਜਿਹੜੀਆਂ ਅੱਗੇ ਤੋਂ ਨਾ ਵਾਪਨ ਕਿਸ ਤਰ੍ਹਾਂ ਕੋਈ ਸਕੇਪ ਨਾ ਹੋਵੇ ਦੇਖੋ ਉਸੇ ਹੀ ਐਕਟ ਦੇ ਵਿੱਚ ਜਿਹੜੇ ਵੀ ਉੱਥੇ ਪ੍ਰਬੰਧਕ ਹੈਗੇ ਉਹਨਾਂ ਦੀ ਇਮੀਡੀਏਟ ਡਿਊਟੀ ਬਣਦੀ ਸੀਗੀ FIR ਹੋਣੀ ਉਹਨਾਂ ਵੱਲੋਂ ਚਾਹੀਦੀ ਸੀਗੀ ਜਦਕਿ ਉਹ ਆਪਣੀ ਡਿਊਟੀ ਨਿਭਾਉਣ 'ਚ ਅਸਫਲ ਹੋਏ ਆ ਇਹੋ ਜਿਹੀਆਂ ਜਿਹੜੀਆਂ ਘਿਨੌਣੀਆਂ ਘਟਨਾਵਾਂ ਨੂੰ ਵੀ ਕਈ ਵਾਰੀ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੁਹਾਡੇ ਤੇ ਕੋਈ ਦੋਸ਼ ਨਹੀਂ ਲਾਉਂਦਾ ਮੈਂ ਇਹੀ ਤਾਂ ਕਹਿ ਰਿਹਾ ਅਸੀਂ ਤੁਹਾਡੇ ਨਾਲ ਹੈ ਸਰ ਅਸੀਂ ਤੁਹਾਡੇ ਨਾਲ ਹੈ ਅਸੀਂ ਹਰੇਕ ਜਿਹੜਾ ਸਟੈਪ ਜਿਹੜਾ ਸੋਸਾਇਟੀ ਦੀ ਵੈਲਬੀਇੰਗ ਲਈ ਹੈ ਅਸੀਂ ਸਾਰੇ ਉਹਦੇ ਨਾਲ ਹੈ ਸਾਡੀ ਪਾਰਟੀ ਉਹਦੇ ਨਾਲ ਹੈ ਜੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ ਉਹਦੇ ਵਿੱਚ ਜੇ ਕੋਈ ਸੁਜੈਸ਼ਨ ਦਿੰਦਾ ਆ ਉਹਦੀ ਲੋੜ ਹੈ ਜਾਂ ਨਹੀਂ ਹੈ ਬਟ ਉਹਨੂੰ ਪੋਜ਼ਿਟਿਵਲੀ ਲੈਣਾ ਮੈਂ ਤੁਹਾਡੇ ਸਵਾਰੇ ਆ ਤੁਹਾਡੇ ਸਵਾਰੇ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਕੀ ਫਾਂਸੀ ਸਜ਼ਾ ਨਾਲ ਰੁਕਣਗੇ ਬਲਾਤਕਾਰ ਸਵਾਲ ਇਹ ਹੈਗਾ ਬੜਾ ਮਹੱਤਵਪੂਰਨ ਸਵਾਲ ਹੈਗਾ ਇਸ ਸਵਾਲ ਤੇ ਜਿਹੜੇ ਮਨੁੱਖੀ ਅਧਿਕਾਰਾਂ ਲਈ ਲੜਾਈ ਲੜਦੇ ਹੈਗੇ ਉਹ ਹਮੇਸ਼ਾ ਇਹ ਕਹਿੰਦੇ ਆ ਕਿ ਫਾਂਸੀ ਸਜ਼ਾ ਕੋਈ ਹੱਲ ਨਹੀਂ ਹੈਗਾ ਗਾ ਉਹਨਾਂ ਨੂੰ ਜੇ ਇਸ ਬਹਿਸ ਦੇ ਵਿੱਚ ਸ਼ਾਮਿਲ ਕੀਤਾ ਜਾਵੇ ਤਾਂ ਸ਼ਾਇਦ ਜਿਹੜੀ ਬੱਚੀਆਂ ਨੂੰ ਬਲਾਤਕਾਰ ਦੀਆਂ ਘਟਨਾਵਾਂ ਤੋਂ ਬਚਾਉਣ ਵਾਲੀ ਬਹਿਸ ਹੈ ਕਿ ਉਹ ਸ਼ਾਇਦ ਕੋਈ ਹੋਰ ਮੋੜ ਲੈ ਲਵੇ ਕੀ ਪਰ ਸਵਾਲ ਇਹ ਹੈਗਾ ਕਿ ਸਾਡੇ ਸਮਾਜ ਦੇ ਵਿੱਚ ਬੱਚੀਆਂ ਸੁਰੱਖਿਅਤ ਕਿਉਂ ਨਹੀਂ ਹੈਗੀਆਂ ਗੀਆਂ ਬੱਚੀਆਂ ਸਕੂਲ ਤੋਂ ਸਕੂਲ ਜਾਂਦੀਆਂ ਉੱਥੇ ਸੁਰੱਖਿਅਤ ਨਹੀਂ ਘਰੋਂ ਬਾਹਰ ਨਿਕਲਦੀਆਂ ਉੱਥੇ ਸੁਰੱਖਿਅਤ ਨਹੀਂ ਫਿਰ ਸਾਡੇ ਸਮਾਜ ਦਾ ਸਰੂਪ ਕਿਹੋ ਜਿਹਾ ਹੈਗਾ ਸਿਆਸਤ ਕਰਨਾ ਕੁਛ ਨਹੀਂ ਹੋਣਾ ਗਾ ਸਾਨੂੰ ਇੱਕ ਦੂਜੇ ਨਾਲ ਸਿਰ ਜੋੜਨਾ ਪਵੇਗਾ ਬ੍ਰੇਕ ਤੋਂ ਵਾਪਸ ਆਏ ਕੁਝ ਹੋਰ ਸਵਾਲ ਹੋਣਗੇ ਜ਼ਰੂਰ ਸਵਾਲ ਇੱਕੋ ਪੁੱਛ ਰਿਹਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਕਿ ਬੱਚੀਆਂ ਨਾਲ ਬਲਾਤਕਾਰ ਕਰਨ ਵਾਲਿਆਂ ਨੂੰ ਫਾਂਸੀ ਸਜ਼ਾ ਨਾਲ ਜੁਰਮ ਕੱਟੇਗਾ ਹਾਂ ਤੁਹਾਨੂੰ ਸਭ ਕੀ ਕਹਿ ਰਹੇ ਸੀ ਦੇਖੋ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਕਿ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਅਸੀਂ ਇਹ ਜਿਹੜੀ ਡਿਬੇਟ ਕਰ ਰਹੇ ਹਾਂ ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਰ ਰਹੇ ਹਾਂ ਪਰ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਕਿ ਇੰਨੀਆਂ ਜਿਹੜੀਆਂ ਇੰਟੈਲੀਜੈਂਟਲੀ ਤੁਹਾਡੀਆਂ ਕੰਡਕਟ ਕੀਤੀਆਂ ਹੋਈਆਂ ਡਿਬੇਟਸ ਹੁੰਦੀਆਂ ਇਹ ਆਮ ਅਨਪੜ੍ਹ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਨਾ ਹੀ ਉਹ ਲਾਉਂਦਾ ਹੈ ਉਹਦਾ ਧਿਆਨ ਹੁੰਦਾ ਗਾਣੇ ਸੁਣਨ ਦੇ ਆ ਫਿਲਮ ਦੇਖਣ ਵੱਲ ਨੂੰ ਸਵਾਲ ਫਾਂਸੀ ਦਾ ਕੀ ਇਹਨਾਂ ਲੋਕਾਂ ਨੂੰ ਪਤਾ ਵੀ ਹੈ ਕਿ ਮੈਨੂੰ ਫਾਂਸੀ ਲੱਗ ਜੂਗੀ ਜਾਂ ਮੈਨੂੰ ਇਹਦੇ ਵਿੱਚ ਸਜ਼ਾ ਕੀ ਹੋਊਗੀ ਅਵੇਅਰਨੈਸ ਨਹੀਂ ਹੈ ਸਭ ਤੋਂ ਵੱਡੀ ਗੱਲ ਇਸੇ ਕਰਕੇ ਤੁਸੀਂ ਹਰ ਰੋਜ਼ ਜਦੋਂ ਸਵੇਰੇ ਉੱਠ ਕੇ ਪੇਪਰ ਪੜ੍ਹਦੇ ਹੈ ਤਾਂ ਸਭ ਤੋਂ ਵੱਧ ਚੰਡੀਗੜ੍ਹ ਦੇ ਜਿਹੜੇ ਸਰਾਊਂਡਿੰਗ ਏਰੀਆਜ਼ ਹੈਗੇ ਆ ਸਭ ਤੋਂ ਵੱਧ ਅਪਰਾਧ ਇਹਦੇ ਵਿੱਚ ਜਿਹੜੇ ਹੈਗੇ ਆ ਹੋ ਰਹੇ ਹੁੰਦੇ ਆ ਜਿਹੜਾ ਚਾਈਲਡ ਅਬਿਊਜ਼ ਵਾਲੀ ਗੱਲ ਹੈਗੀ ਆ ਹੁਣ ਰਹਿ ਗਈ ਗੱਲ ਅਗਲੀ ਦੇਖੋ ਜਿਹੜੀ ਇਹਨਾਂ ਨੇ ਗੱਲ ਕੀਤੀ ਹੈਗੀ ਆ ਆਪਣੇ ਮਾਗੜ ਸਾਹਿਬ ਨੇ ਮਾਗੜ ਸਾਹਿਬ ਦੇਖੋ ਗੱਲ ਇਹ ਹੈਗਾ ਕਿ ਇਹ ਅਸੀਂ ਨਹੀਂ ਕਹਿੰਦੇ ਹੈਗੇ ਕਿ ਇਸ 'ਤੇ ਕੋਈ ਸਿਆਸਤ ਕਰੇ ਇਹ ਬਹੁਤ ਹੀ ਸੈਂਸਿਟਿਵ ਮਾਮਲਾ ਹੈਗਾ ਇੱਕ ਬੱਚੀ ਦਾ ਮਾਮਲਾ ਹੈਗਾ ਔਰ ਉਸ ਸਕੂਲ ਦੇ ਵਿੱਚ ਪੜ੍ਹ ਰਹੀ ਬੱਚੀ ਹੈ ਜਿੱਥੇ ਇੱਕ ਚੰਗਾ ਵੈਲ ਟੂ ਡੂ ਫੈਮਿਲੀ ਹੀ ਆਪਣੇ ਬੱਚੇ ਨੂੰ ਪੜ੍ਹਾ ਸਕਦੀ ਹੈ ਔਰ ਉਸ ਬੱਚੇ ਦੇ ਨਾਲ ਕੀ ਹਾਲਾਤ ਹੋਏ ਕੀ ਤੁਸੀਂ ਮੈਨੂੰ ਇੰਨੇ ਹੀ ਜਵਾਬ ਦੇਣਾ ਕੀ ਧਰਨੇ ਲਾਉਣ 'ਤੇ ਹੀ ਪੁਲਿਸ ਕਾਰਵਾਈ ਕਰੂਗੀ ਕੀ ਅਦਰਵਾਈਜ਼ ਪੁਲਿਸ ਹੈ ਜਿਹੜੀ ਮੂਕ ਦਰਸ਼ਕ ਬਣ ਕੇ ਬੈਠੀ ਹੈ ਕੀ ਤੁਹਾਡੇ ਪੋਲੀਟੀਕਲ ਬੰਦੇ ਜਿਹੜੇ ਹੈਗੇ ਅੱਜ CM ਨੂੰ ਜਿਹੜੀ ਪੁਲਿਸ ਨੇ ਡਿਊਟੀ ਕਰਨੀ ਹੈਗੀ ਆ ਪੁਲਿਸ ਨੇ ਕਾਰਵਾਈ ਕਰਨੀ ਹੈਗੀ ਆ ਕਿ ਉਹ ਕਾਰਵਾਈ ਕਰਨ ਵਾਸਤੇ ਜੇ ਪੁਲਿਸ ਆਪਣਾ CM ਟਵੀਟ ਕਰੂਗਾ CM ਜਿਹੜਾ ਹੈਗਾ ਪ੍ਰੀਕੋਸ਼ਨਸ ਲੈਣ ਦੀ ਗੱਲ ਕਰੂਗਾ ਕਿ ਤਾਂ ਹੀ ਆਉਣਗੇ ਕਿ ਲੋਕ ਧਰਨੇ ਲਾਉਣਗੇ ਤਾਂ ਹੀ ਆਉਣਗੇ ਸੋ ਇਸ ਕਰਕੇ ਪੋਲੀਟੀਸਾਈਜ਼ ਤੁਸੀਂ ਕਰ ਰਹੇ ਹੋ ਲੋਕਾਂ ਨਾਲ ਉਂਗਲੀਆਂ ਕਰੋ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਪੋਲੀਟੀਸਾਈਜ਼ ਕਰ ਰਹੀ ਹੈ ਜਾਂ ਉੱਥੇ ਜਿਹੜੇ ਲੋਕ ਧਰਨੇ ਲਾ ਰਹੇ ਉਹ ਪੋਲੀਟੀਸਾਈਜ਼ ਕਰ ਰਹੇ ਤੁਸੀਂ ਕਰ ਰਹੇ ਤੁਸੀਂ ਲੋਕਾਂ ਨੂੰ ਪ੍ਰੋਟੈਕਟ ਕਰ ਰਹੇ ਇਸੇ ਸਵਾਲ ਤੇ ਆ ਰਿਹਾ
ਮੰਗੜ ਸਾਹਿਬ ਤੁਸੀਂ ਲੋਕਾਂ ਦੇ ਸਬਰ ਨੂੰ ਕਿਉਂ ਤੁਸੀਂ ਚੈਲੰਜ ਕਰ ਰਹੇ ਹੋ? ਕੇਪੀ ਜੀ ਬਿਲਕੁਲ ਇਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਸਬਰ ਨੂੰ ਚੈਲੰਜ ਨਹੀਂ ਕੀਤਾ ਜਾ ਰਿਹਾ। ਜਿਹੜੇ ਆਫੀਸ਼ੀਅਲ ਸਾਡੇ ਕੋਲ ਇਨਪੁੱਟ ਆਈ ਹੈ ਜੀ, ਉਹ ਇਹ ਹੈ ਕਿ 10 ਵਜੇ ਇਹ ਕੇਸ ਰਜਿਸਟਰ ਕੀਤਾ ਗਿਆ ਤੇ 11 ਵਜੇ ਅਕਿਊਜ਼ਡ ਜਿਹੜੇ ਪੁਲਿਸ ਵਾਲਿਆਂ ਨੇ ਨੈਗਲੀਜੈਂਸ ਕੀਤੀ ਹੈਗੀ ਹੈ ਜਾਂ ਇਸ ਮਾਮਲੇ ਵਿੱਚ ਕੋਤਾਹੀ ਵਰਤੀ ਹੈਗੀ ਹੈ, ਮਰਡਰ ਕਰਤਾ ਸੀ ਉਸ ਤਰ੍ਹਾਂ, ਉਹ ਡਰਾਈਵਰ ਜਾਂ ਕੰਡਕਟਰ ਦਾ ਕਿਵੇਂ ਨਾ ਹੋਇਆ ਉਹਦੇ ਵਿੱਚ ਲੱਗਿਆ। ਮੈਂ ਇਹਨਾਂ ਨੂੰ ਇਹ ਕੁਐਸਚਨ ਪੁੱਛਣਾ ਚਾਹੁੰਦਾ ਕਿ ਸਭ ਤੋਂ ਵੱਡੀ ਇਹਨਾਂ ਦੀ ਰਿਸਪੋਂਸੀਬਿਲਟੀ ਇਸ ਗੱਲ ਤੇ ਬਣ ਗਈ ਕਿ ਜਿਹੜਾ ਗੇਟ ਆਫ ਦਾ ਸਕੂਲ ਹੈਗਾ ਉਸ ਗੇਟ ਦੇ ਅੰਦਰ ਜਿਹੜਾ ਹੈਗਾ ਇਹਨਾਂ ਦਾ ਡਰਾਈਵਰ ਇਹਨਾਂ ਦੀ ਬਿਲਡਿੰਗ ਦੇ ਵਿੱਚ ਕਿਵੇਂ ਚਲਾ ਗਿਆ, ਉਸ ਤੇ ਜਿਹੜੀ ਹੈਗੀ ਆ ਉਸ ਮੈਨੇਜਮੈਂਟ ਦੀ ਸਭ ਤੋਂ ਵੱਧ ਡਿਊਟੀ ਬਣ ਜਾਂਦੀ ਹੈ ਕਿ ਉਹਨਾਂ ਨੇ ਅਲਾਓ ਡਰਾਈਵਰ ਜਾਂ ਕੰਡਕਟਰ ਨੂੰ ਅੰਦਰ ਕਿਉਂ ਕੀਤਾ। ਧਰਨੀ ਸਾਹਿਬ ਇਸ ਚੀਜ਼ ਦਾ ਤੁਸੀਂ ਜਵਾਬ ਖੁਦ ਹੀ ਦੇ ਚੁੱਕੇ ਹੋ, ਉਹ ਵੀ ਐਜ਼ ਅ ਪੇਰੈਂਟ, ਉਸ ਪੇਰੈਂਟ ਮੈਂ ਡਿਫੈਂਡ ਨਹੀਂ ਕਰ ਰਿਹਾ, ਪਹਿਲਾਂ ਮੈਂ ਇੱਕ ਤੁਹਾਨੂੰ ਗੱਲ ਦੱਸਣਾ ਚਾਹ ਰਿਹਾ, ਮੈਂ ਡਿਫੈਂਡ ਨਹੀਂ ਕਰ ਰਿਹਾ, ਬਟ ਉਹ ਐਜ਼ ਅ ਪੇਰੈਂਟ ਹੋ ਸਕਦਾ ਵੀ ਉਹ ਐਜ਼ ਅ ਪੇਰੈਂਟ ਗਿਆ ਹੋਵੇ, ਉਹਦੀ ਵੀ ਬੱਚੀ ਤੁਸੀਂ ਦੱਸਿਆ ਵੀ ਇਸੇ ਸ਼ੋਅ ਤੇ ਦੱਸਿਆ ਵੀ ਉਹਦੀ ਬੱਚੀ ਉਸ ਬੱਚੀ ਦੀ ਕਲਾਸ ਫੈਲੋ ਸੀਗੀ, ਕਲਾਸ ਫੈਲੋ ਨਹੀਂ ਦੋਸਤ ਹੋ ਸਕਦਾ ਉਹ ਉਸੇ ਸਕੂਲ ਦੇ ਵਿੱਚ, ਚਲੋ ਉਸੇ ਸਕੂਲ ਦੇ ਵਿੱਚ ਬੱਚੀ ਪੜ੍ਹਦੀ ਹੋਵੇ, ਰੱਖੀ ਜਿਹੜੇ ਸਾਨੂੰ ਪਤਾ ਹੈ, ਹਾਂਜੀ ਪਤਾ ਤਾਂ ਨਹੀਂ ਸਾਨੂੰ ਨਹੀਂ, ਉਹੀ ਤਾਂ ਗੱਲ ਹੈ ਜੀ, ਗੱਲ ਇਹ ਆ ਵੀ ਜੇ ਸਕੂਲ ਦੇ ਉੱਤੇ ਨੈਗਲੀਜੈਂਸ ਦਾ ਕੇਸ ਔਰ ਜਿਹੜੀ ਵੀ ਧਾਰਾ ਬਣਦੀ ਹੈ ਉਹਨਾਂ ਨੂੰ ਉਹਦੇ ਵਿੱਚ ਬੁੱਕ ਕਰ ਲਿਆ ਗਿਆ ਆ ਤੇ ਕੋਈ ਵੀ ਕਤਾਈ ਨਹੀਂ ਵਰਤੀ ਜਾਏਗੀ। ਔਰ ਰਹੀ ਪੋਲੀਟੀਕਲ ਦੀ ਗੱਲ, ਮੈਨੂੰ ਲੱਗਦਾ ਇਸ ਤੋਂ ਜ਼ਿਆਦਾ ਤੁਹਾਡੇ ਕੋਲੇ ਕਹਿਣ ਨੂੰ ਕੁਝ ਹੈ ਵੀ ਨਹੀਂ। ਗੱਲ ਸੁਣੋ, ਇਹਦੇ ਵਿੱਚ ਬੇਸਿਕਲੀ ਜਿਹੜੀ ਗੱਲ ਹੈਗੀ ਨਾ, ਬੇਸਿਕਲੀ ਗੱਲ ਉਹ ਆ ਜਿਹੜੀ ਧਾਰਨੀ ਸਾਹਿਬ ਨੇ ਕਹੀ ਹੈ ਕਿ ਵੱਡੇ ਤੋਂ ਵੱਡਾ ਘਟੀਆ ਤੋਂ ਘਟੀਆ ਜੁਰਮ ਹੋ ਜਾਂਦਾ ਹੈ ਤੇ ਉਹ ਧਰਨਿਆਂ ਤੋਂ ਬਾਅਦ ਹੀ ਕਿਉਂ ਕਾਰਵਾਈ ਹੁੰਦੀ ਹੈ, ਕਿਉਂ ਲਾਸ਼ਾਂ ਨੂੰ ਸੜਕ ਤੇ ਰੱਖ ਕੇ ਕੀਤਾ ਜਾਂਦਾ ਪਿਆ ਸੀ, ਉਨੀ ਦੇਰ ਕ੍ਰੀਮੇਸ਼ਨ ਨਹੀਂ ਕਰਨੀ ਜਿੰਨੀ ਦੇਰ FIR ਨਹੀਂ ਹੁੰਦੀ? ਇਸ ਤਰ੍ਹਾਂ ਅਨਫੋਰਚੁਨੇਟਲੀ ਮੈਂ ਕੱਲਾ ਕਾਂਗਰਸ ਨੂੰ ਨਹੀਂ ਕਹਿੰਦਾ, ਪਹਿਲਾਂ ਵੀ ਹੁੰਦੀਆਂ ਰਹੀਆਂ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲੈਂਦਾ। ਕਿਰਨਜੋਤ ਕੌਰ ਕਾਂਡ, ਐਕਸ਼ਨ ਕਮੇਟੀ ਬਣੀ, ਸਾਲ ਡੇਢ ਸਾਲ ਉਹ ਸੰਘਰਸ਼ ਕਰਦੇ ਰਹੇ, ਕਿਰਨਜੋਤ ਕੌਰ ਕਾਂਡ ਹੈ, ਸ਼ਰੂਤੀ ਕਾਂਡ ਹੈ, ਸ਼ਰੂਤੀ ਕਾਂਡ ਹੈ, ਔਰ ਸੰਘਰਸ਼ਕਾਰੀਆਂ ਤੇ ਅਜੇ ਤੱਕ ਮੁਕਦਮੇ ਚੱਲਦੇ ਨੇ, ਉਹਨਾਂ ਨੂੰ ਵੀ ਸਜ਼ਾ ਸਜ਼ਾਵਾਂ ਹੋ ਗਈਆਂ। ਬਸ ਸਾਹਿਬ ਫਾਸਟ ਟ੍ਰੈਕ ਕੋਰਟ ਦੀ ਵਾਰ-ਵਾਰ ਮੰਗ ਉੱਠਦੀ ਹੈ ਕਿ ਹੈ, ਤੁਸੀਂ ਬਹੁਤ ਵਾਹ ਵਾਸਤਾ ਰੱਖਦੇ ਹੋ ਸਾਰੀਆਂ ਨਸੀਜ਼ਾਂ ਦੇ ਨਾਲ, ਸਵਾਲ ਇਹ ਹੈਗਾ ਕਿ ਸਾਡੇ ਕੋਲ ਜੱਜਾਂ ਦੀ ਘਾਟ ਹੈ, ਅਸੀਂ ਵਾਰ ਵਾਰ ਇਹ ਸਵਾਲ ਚੁੱਕਦੇ ਹਾਂ, ਅਸੀਂ ਵਾਰ ਵਾਰ ਕਹਿੰਦੇ ਹਾਂ ਕਿ ਸਾਡੇ ਕੋਲ ਕੇਸ ਇੰਨੇ ਪੈਂਡਿੰਗ ਪਏ ਆ, ਪਤਾ ਨਹੀਂ ਕਿੰਨੇ ਸਾਲਾਂ ਵਿੱਚ ਹੱਲ ਹੋਣਗੇ, ਬੜੀਆਂ ਰਿਪੋਰਟਸ ਆਉਂਦੀਆਂ ਬਾਠ ਸਾਹਿਬ ਜੀ, ਉੱਧਰ ਮੈਂ ਨਾ ਜਾਵਾਂ ਤਾਂ ਮੈਂ ਇੱਕੋ ਸਵਾਲ ਕਰਾਂ ਕਿ ਫਾਸਟ ਟ੍ਰੈਕ ਕੋਰਟ ਨਾਲ ਕੀ ਹੱਲ ਹੋ ਸਕਦਾ? KP ਸਿੰਘ ਜੀ, ਮੈਂ ਤੁਹਾਡੀ ਫਾਸਟ ਟ੍ਰੈਕ ਜਿਹੜੀ ਕੋਰਟ ਹੈ ਉਹਦੇ ਉਸ ਗੱਲ ਤੋਂ ਪਹਿਲਾਂ ਮੈਂ ਜਿਹੜੀ ਤੁਸੀਂ ਪਹਿਲਾਂ ਇਸ਼ੂ ਲਿਆ ਸੀ ਨਾ ਕਿ ਕੀ ਜੇ ਡੈਥ ਪੈਨਲਟੀ ਆ ਗਈ ਆ ਜਾਂ ਇੰਪ੍ਰਿਜ਼ਨਮੈਂਟ ਟਿਲ ਡੈਥ, ਕਿ ਉਹ ਉਹਨਾਂ ਚਿਰ ਤੱਕ ਜੇਲ੍ਹ 'ਚ ਹੀ ਰਹੇਗਾ ਜਿੰਨਾ ਚਿਰ ਤੱਕ ਉਹਦੀ ਕੁਦਰਤੀ ਮੌਤ ਨਹੀਂ ਹੁੰਦੀ, ਜਾਂ ਇਸ ਤਰ੍ਹਾਂ ਦੀ ਹੋਰ ਕੋਈ ਸਖਤ ਸਜ਼ਾ, ਕੀ ਇਹ ਸਿਰਫ ਇੱਕੋ ਹੀ ਇਹ ਜਿਹੜਾ ਸਜ਼ਾ ਹੈ ਇਹ ਸਾਡਾ ਮਸਲਾ ਹੱਲ ਕਰ ਸਕਦੀ ਹੈ ਕਿ ਅੱਗੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ? ਇਹ ਤਾਂ ਇਹਦੇ ਉੱਤੇ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਵਾਂ, ਤੁਸੀਂ ਕਿਹਾ ਕਿ ਧਾਰਨੀ ਸਾਹਿਬ ਨੇ ਸ਼ਾਇਦ ਕਿਹਾ ਸੀ ਕਿ ਲੋਕਾਂ 'ਚ ਅਵੇਅਰ ਹੋਵੇ, ਕਿ ਲੋਕਾਂ ਨੂੰ ਇਹ ਪਤਾ ਹੋਵੇ ਕਿ ਹਾਂ ਮੈਨੂੰ ਇਹ ਸਜ਼ਾ ਮਿਲ ਸਕਦੀ ਹੈ ਜੇ ਮੈਂ ਕਹਾਂਗਾ। ਮੈਂ ਇਹਦੇ ਨਾਲ ਥੋੜ੍ਹਾ ਜਿਹਾ ਇਹਦੇ 'ਤੇ ਮੈਂ ਦੁਚਿਤੀ ਦੇ ਵਿੱਚ ਹੈ ਕਿ ਕੀ ਸਿਰਫ ਇਸ ਗੱਲ ਦੇ ਨਾਲ ਇਹ ਮਸਲਾ ਹੱਲ ਸਕਦਾ? ਮੈਨੂੰ ਲੱਗਦਾ ਆਨਸਰ ਜਿਹੜਾ ਜਵਾਬ ਹੈ ਮੇਰੇ ਅੰਦਰੋਂ ਜਿਹੜਾ ਆਉਂਦਾ ਉਹ ਨਹੀਂ, ਉਹ ਇਸ ਕਰਕੇ ਕਿ ਜਦੋਂ ਬ੍ਰਿਟਿਸ਼ ਸਾਡੇ ਸੀ ਨਾ ਉਦੋਂ ਕੋਈ ਵੀ ਕਤਲ ਕੇਸ ਹੁੰਦਾ ਸੀ ਤਾਂ ਉਸ ਵੇਲੇ ਲਗਭਗ 90% ਕੇਸਾਂ ਦੇ ਵਿੱਚ ਫਾਂਸੀ ਹੁੰਦੀ ਸੀ, 90%। ਉਸ ਤੋਂ ਬਾਅਦ ਲਾ ਬਣ ਗਿਆ 20 ਸਾਲ ਦਾ ਆ ਗਿਆ, 20 ਸਾਲ ਤੋਂ ਬਾਅਦ 15 ਸਾਲ, ਜਾਂ ਹੁਣ ਜਿਹੜਾ ਵਾ ਕਿ ਜੇ ਉਮਰ ਕੈਦ ਵੀ ਹੈ ਤਾਂ 14 ਸਾਲ ਕੱਟ ਕੇ ਬੰਦਾ ਜਿਹੜਾ ਉਹ ਬਾਹਰ ਆ ਜਾਂਦਾ ਰਮਿਸ਼ਨ ਵਗੈਰਾ ਮਿਲ ਕੇ ਕਰਕੇ, ਅਤੇ ਉਸ ਵੇਲੇ ਬ੍ਰਿਟਿਸ਼ ਦੇ ਦੌਰਾਨ ਵੀ ਨਹੀਂ ਕੱਟੀ ਹੈ। ਹੁਣ ਜਿਹੜਾ ਸਾਡੇ ਡਰੱਗਸ ਦਾ ਇਸ਼ੂ ਆ, ਨਸ਼ਿਆਂ ਦਾ ਇਸ਼ੂ ਹੈ, ਇਹਦੇ ਉੱਤੇ ਬੜਾ ਸਖਤ ਕਾਨੂੰਨ ਬਣਿਆ NDPS ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਉਮਰ ਕੈਦ ਤੱਕ ਦੀ ਜਿਹੜੀ ਸਜ਼ਾ ਹੈ ਉਹ ਹੈ। ਔਰ ਇਹ ਸਭ ਨੂੰ ਪਤਾ, ਜਿੰਨੇ ਕੰਮ ਕਰ ਰਹੇ ਨੇ ਅਸੀਂ ਰੋਜ਼ ਡੀਲ ਕਰਦੇ ਹਾਂ ਵਕੀਲ, ਸਾਨੂੰ ਪਤਾ ਹੈ ਕਿ ਇੱਕ ਤੋਂ ਬਾਅਦ ਫਿਰ ਜਾਣਦੇ ਹੋਏ ਵੀ ਅੰਦਰੋਂ ਰਹਿ ਕੇ ਆ ਕੇ ਵੀ 6 ਮਹੀਨੇ ਬਾਅਦ ਦੁਬਾਰਾ ਫਿਰ ਉਹ ਕਰਕੇ ਫਿਰ ਅੰਦਰ ਚਲੇ ਜਾਣਾ, ਮਤਲਬ ਇੰਨੀ ਉਹਦੇ ਵਿੱਚ ਤਾਂ ਇਹ ਵੀ ਹੈ ਕਿ ਇੱਕ ਬੇਲ ਵੀ ਜਿਹੜੀ ਹੈ ਉਹ ਲੈਣੀ ਬਹੁਤ ਮੁਸ਼ਕਲ ਆ, ਔਰ ਘੱਟੋ ਘੱਟ ਸਜ਼ਾ ਜੇ ਕਮਰਸ਼ੀਅਲ ਕੁਆਂਟਿਟੀ ਹੈ ਤਾਂ 10 ਸਾਲ ਤੋਂ ਘੱਟ ਸਜ਼ਾ ਹੀ ਨਹੀਂ ਹੋਣੀ ਹੈ, ਪਰ ਉਸਦੇ ਬਾਵਜੂਦ ਵੀ ਜਿਹੜੀਆਂ ਉਹ ਘਟਨਾਵਾਂ ਜਿਹੜੀਆਂ ਉਹ ਵੱਧ ਰਹੀਆਂ। ਇਸ ਕਰਕੇ ਮੈਂ ਕਹਿੰਦਾ ਕਿ ਇੱਕ ਤਾਂ ਇਹ ਪੱਖ ਹੋਵੇ, ਇੱਕ ਇਹਦੇ ਨਾਲ ਦੀ ਨਾਲ ਜਿਹੜਾ ਇਹ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨੀ, ਸਾਡਾ ਪੁਲਿਸ ਸਿਸਟਮ ਫਾਂਸੀ ਸਜ਼ਾ ਦੇ ਹੱਕ ਵਿੱਚ ਨਹੀਂ, ਤੁਸੀਂ ਮੈਂ ਸਮਝਦਾ ਕਿ ਫਾਂਸੀ ਇਕੱਲੇ ਦੇ ਨਾਲ, ਫਾਂਸੀ ਕਈਆਂ ਗੱਲਾਂ 'ਚ ਜ਼ਰੂਰੀ ਬਣ ਜਾਂਦੀ ਹੈ ਪਰ ਇਕੱਲਾ ਫਾਂਸੀ ਲਾਉਣਾ ਜਿਹੜਾ ਉਹ ਸਲਿਊਸ਼ਨ ਨਹੀਂ ਹੈ ਮੇਰੇ ਮੁਤਾਬਕ, ਇਕੱਲਾ ਸਲਿਊਸ਼ਨ ਨਹੀਂ ਹੈ। ਜੇ ਇਕੱਲਾ ਸਲਿਊਸ਼ਨ ਨਹੀਂ ਹੈਗਾ ਇਹਦਾ ਮਤਲਬ ਪਿਓਰਲੀ ਸਿਆਸਤ ਹੈ?
देखो ये जिहड़ा आप कंट्रोवर्शियल इशू है शायद किसी होर बहस दे विच आप इस नूं लै लईए, पर जिहड़ी मैं कंक्लूड कर रहा जिहड़ी तुहाडी सी फास्ट ट्रैक वाली जिहड़ी गल कि ये हुण काफ़ी जा गया, पहला बहुत लंबा समा सी, पर जिहड़े इहो जे मैं समझदा कि जिहड़े इहो जे क्राइम ने जिहड़े खास करके जिहड़े पॉस्को ने चिल्ड्रनस दे नाल जिहड़े हुंदे ने साडी पंजाब गवर्नमेंट को जिहड़ी कंपीटेंट है वो चीफ जस्टिस जिहड़ा साडा पंजाब एंड हरियाणा हाई कोर्ट का उन्हां दे नाल कंसल्ट करके वो स्पैशल कोर्स जिहड़ियां बना सकते हैं जिहड़ियां सिर्फ टाइम बाउंड होन, इहदे विच प्रोविजन भी हो सकती है कि जिहड़ियां 3 महीने दे विच जां 6 महीने दे विच ट्रायल कंक्लूड करके ते जिहड़ा वो जिहड़ी जो भी फैसला उहदा हुंदा है सज़ा हुंदी जो भी हुंदा उहनूं कंक्लूड कीता जावे, इहदे नाल जरूर इह गल बणेगी कि हाँ इह नहीं है कि बंदा 4 साल दा जेल 'च बैठा है ते कुछ नहीं हो रहा। लोकां नूं जिहड़ा इक साडे लीगल टर्म्स दे विच है कि न्याय कल्ला होणा नहीं, न्याय हुंदा भी दिसना चाहिए, हुंदा दिखना चाहिए, न्याय हुंदा भी दिसना चाहिए। तो इस जे निर्भय केस वही कुछ न्याय हुंदा दिसेगा, बाट साहब निर्भय केस वही कुछ सिखिया कुछ ना कुछ जेड़ा वा मैं समझदा कि फर्क पिया ने, कुछ स्पैशल कोर्स जिहड़ियां कीतियां ने, स्पैशल जेडे जज वो भी अपॉइंट किए गए ने जिहड़ा अंडर पॉस्को एक्ट भी और जेडे क्राइम अगेंस्ट वूमन जिन्हों असीं कहने आ उहदे अंडर जिहड़ियां स्पैशल कोर्स भी बनाईआं गईआं दे आर डीलिंग विद इट। ठीक है, हां जी धारनी साहब। देखो मैं इस गल नूं जिहड़ा हैगा दो तरीके नाल लैना हैगा, बाट साहब भी इस गल नूं बहुत चंगी तरह समझ सकते हैं। दो चीज़ें जी, एक हैगी है फास्ट ट्रैक कोर्ट्स, दूजी हैगी इन्वेस्टिगेशन, बोथ आर द डिफरेंट एजेंसी। सब तो पहली गल ये हैगी है जदों इस तरह के मसले आने हैं, जदों सीएम वर्गे जिहड़े हैगे ट्वीट करके ये गल कहिंदे हैगे आ तां जिहड़ी सब तो वध कमी रह जाती है वह पुलिस इन्वेस्टिगेशन दे विच रह जाती है, फटाफट टटाटा करके चलान पेश करके जिहड़ा हैगा वो धक्क दिंदे आ, अगे उसकी फेट है जिहड़ी वह जजां कोल चली जाती हैगी आ, वह जजां ने उही कुछ जजेस ने करना है। तारनी साहब जे पुलिस इहो जी होई है तो पुलिस ने इहो जिहा करन विच रोल भी सियासी सिस्टम दा ना, मैं पुलिस ने सियासी करन, पुलिस पुलिस दा सियासी करन होया, पुलिस दा सियासी करन होया ते उस तो बाद हुण तुसीं पुलिस ते इल्जाम ला के आपदे आप नूं मुक्त कर लैंदे हो, सवाल तुहाडे सारे सिस्टम ते है, तुसीं पुलिस नूं इहो जिहा बनाता, पुलिस इहो जिही नहीं सीगी। मेरी सुणो गल, तुसीं बहस नूं बेशक उधर नूं लै जाओ, मैं जवाब उधर नूं भी दे दूंगा, मैं कटहरे च नहीं, पर तारनी साहब असीं आदन मुक्त नहीं ना कर सकदे, असीं जिहड़ा सिस्टम अगे लैके जावांगे पुलिस ने उही फॉलो करना ना। मैं दसदा जी बड़े सहज तरीके नाल मैं गल ये कर रहा, इन्वेस्टिगेशन ऑफ द इन इंडियन सिस्टम पंजाब पुलिस की जीरो है अज की उहदे विच। तुसीं अज देखो अज माता चंद कौर केस दे विच सीबीआई दे भी हथ खड़े हो गए, अज उन्होंने इनाम जिहड़ा हैगा उहदे ते रख दिता हैगा, मीनिंग दे आर भाई मेरा कहने का भाव यह है, देखो पुलिस इन्वेस्टिगेशन दे विच एक मिनट मेरी गल सुन लियो, पुलिस इन्वेस्टिगेशन दे विच जिन्ना तुसीं उहनां दे उत्ते धक्का करोगे, हाँ पुलिस इन्वेस्टिगेशन प्रॉपर हो जाए ਉਹ ਤੋਂ ਬਾਅਦ ਤੁਸੀਂ 3 ਮਹੀਨੇ 6 ਮਹੀਨੇ ਪੁਲਿਸ ਇਨਵੈਸਟੀਗੇਸ਼ਨ ਨੂੰ ਤੁਸੀਂ ਲੋਕ ਚੈਲੰਜ ਕਰ ਰਹੇ ਹੋ, ਇਨਵੈਸਟੀਗੇਸ਼ਨ ਤਾਂ ਹੀ ਨਿਰਪੱਖ ਹੋਗੀ ਜੇ ਪੁਲਿਸ ਦੇ ਵਿੱਚ ਦਖਲਦਾਜੀ ਨਹੀਂ ਹੁੰਦੀ, ਜੇ ਸਿਆਸੀ ਦਖਲਦਾਜੀ ਪੁਲਿਸ ਦੇ ਵਿੱਚ ਹੈ ਤਾਂ ਨਹੀਂ ਹੁੰਦੀ। ਜਦੋਂ ਦੇਖੋ ਮੈਂ ਜਿਹੜੀ ਐਫ ਆਈ ਆਰ ਡਿਲੇ ਵਾਲੀ ਗੱਲ ਕੀਤੀ ਹੈ ਇਹ ਸਮਝਦੇ ਆ ਕਿ ਜੇ ਇੱਕ ਗੱਲ ਜਿਹੜਾ ਮਤਲਬ ਬੈਨੀਫਿਟ ਆਫ ਡਾਊਟ ਇਸ ਗੱਲ ਤੇ ਹੀ ਦੇ ਦਿੰਦੀ ਹੈ ਵੀ ਡਿਲੇ ਇਨ ਐਫ ਆਈ ਆਰ, पुलिस विच बहुत चंगे चंगे ऑफिसर हैगे आ, पुलिस कोल बड़े वधिया साधन हैगे आ, पुलिस ने बड़े इंपोर्टेंट केस जिहड़े आ ओहो बड़ी वधिया इन्वेस्टिगेशन कीती। चलो मैं एक छोटा ब्रेक लेना, ब्रेक तो वापस आवांगे, देश विच बच्चियां कदों होणगीआं सुरक्षित, पुलिस मजबूत हो सकती है, पुलिस मजबूत हैगी है, पुलिस नूं कमजोर कीता किन्ने हैगा इस सिस्टम ने ही कीता हैगा, तो उस सिस्टम ते भी सवाल पुछने बांदे हैगे कि फांसी ना रुकणगे बलात्कार, ब्रेक तो वापस आ रहे। पिछले बड़ा सवाल असीं ये पुछ रहे इस डिबेट विच कि बच्चियां नाल बलात्कार करन वाले नूं फांसी सजा दा जुर्म कटेगा। ਸੰਗੜਾ ਸਾਹਿਬ ਮੈਂ ਤੁਹਾਡੇ ਤੋਂ ਸਵਾਲ ਲੈਣਾ ਚਾਹੁੰਦਾ, ਸੰਗੜਾ ਸਾਹਿਬ ਤੁਹਾਡੇ ਆਗੂ ਇਹ ਸਵਾਲ ਪੁੱਛਦੇ ਪਏ ਹੈਗੇ ਆ ਵੀ ਫਾਂਸੀ ਸਜ਼ਾ ਦੇਣੀ ਚਾਹੀਦੀ ਹੈਗੀ, ਫਾਂਸੀ ਸਜ਼ਾ ਇਕੱਲਾ ਹੱਲ ਨਹੀਂ ਹੈ, ਬਾਠ ਸਾਹਿਬ ਇਹ ਕਹਿ ਰਹੇ ਆ। ਨਹੀਂ ਦੇਖੋ ਮੈਂ ਬਾਠ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ, ਇਹ ਇੱਕ ਡਿਬੇਟੇਬਲ ਕੁਐਸਚਨ ਹੈਗਾ ਆ ਵੀ ਕਿਹੜੇ ਕਿਹੜੇ ਕ੍ਰਾਈਮਸ ਵਿੱਚ ਇਹ ਹੋਣੀ ਚਾਹੀਦੀ ਆ, ਕਿਹੜੇ ਕ੍ਰਾਈਮਸ ਵਿੱਚ ਨਹੀਂ ਹੋਣੀ ਚਾਹੀਦੀ, ਬਟ ਜਦੋਂ ਅਸੀਂ ਇਸ ਤਰ੍ਹਾਂ ਦੇ ਜਿਹੜੇ ਸੰਗੀਨ ਜੁਰਮ ਹੈਗੇ ਆ ਉਹਨਾਂ ਬਾਰੇ ਦੇਖਦੇ ਹਾਂ ਤਾਂ ਹੀ ਇਹ ਨੌਬਤ ਆਉਂਦੀ ਆ, ਅਦਰਵਾਈਜ਼ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਇੱਕ ਡਿਬੇਟੇਬਲ ਇਸ਼ੂ ਆ ਜਿਹਦੇ 'ਚ ਸੈਪਰੇਟਲੀ ਆਈ ਮੀਨ ਬਿਨਾਂ ਕਿਸੇ ਸਪੈਸੀਫਿਕ ਕੇਸ ਤੋਂ ਇਨ ਜਨਰਲ ਡਿਸਕਸ਼ਨ ਕੀਤੀ ਜਾ ਸਕਦੀ ਹੈ, ਬਟ ਜਦੋਂ ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹਨਾਂ ਦੇ ਵਿੱਚ ਯੈਸ ਇਹ ਇਕੱਲੇ ਫਾਂਸੀ ਨਾਲ ਇਹਦਾ ਹੱਲ ਨਹੀਂ ਹੈ, ਬਟ ਯੈਸ ਇਹ ਇਸ ਤਰ੍ਹਾਂ ਦੀ ਸਜ਼ਾ ਜਿਹੜੀ ਹੈ ਇਹ ਹੱਲ ਦਾ ਹਿੱਸਾ ਆ, ਉਸ ਤੋਂ ਇਲਾਵਾ ਜਿਹੜੀ ਆ
एजुकेशन है, एक बैटर सिस्टम है स्कूल का, एक स्पीडी जस्टिस है, हां जी, रिफॉर्म्स ने ये सारा कोई एक सोशल चेंज के तौर पर भी सारा कुछ। देखो मैं यूएस की एग्जाम्पल देनी चाहना, यूएस लॉ एनफोर्समेंट का मैं देखा भाई बड़ा उच्चा रेट है, उच्चा उच्चे दर्जे की लॉ एनफोर्समेंट है, ट्रांसपेरेंट कानून ने, स्पीडी जस्टिस है, दिनों चे तगड़े तो तगड़ा बंदा भी अंदर हो जाता कभी बाहर ही नहीं आता। उत्थे भी स्कूलों के मेरे बच्चे उत्थे पढ़े आ, प्राइमरी स्कूल भी, मिडल स्कूल भी, सैकेंडरी स्कूल भी, ईवन चंगे तो चंगा टीचर जिहड़ा आ जदों बच्चा बाथरूम च गया, हालांकि वह बड़ा ओपन कंट्री है, हाँ जी, कोई उत्थे इदां दी पाबंदियां नहीं है, बट जिहड़ियां नीड बेस्ड है, जे बच्चा जिहड़ा आ उह बाथरूम च गया आ ਤਾਂ ਮੇਲ ਬੱਚੇ ਦੇ ਬਾਥਰੂਮ 'ਚ ਵੀ ਮੇਲ ਟੀਚਰ ਉਨੀ ਦੇਰ ਨਹੀਂ ਜਾ ਸਕਦਾ ਜਿੰਨੀ ਦੇਰ ਬੱਚਾ ਬਾਹਰ ਨਹੀਂ ਆਉਂਦਾ, ਇਕੱਠੇ ਆ ਬਾਥਰੂਮ, ਮਤਲਬ ਇੱਦਾਂ ਦੇ ਲਾਅ ਹੈਗੇ ਐਂਡ ਦੋਜ਼ ਆਰ ਫੁੱਲੀ ਇਨਫੋਰਸਡ। ਸੋ ਇਹ ਸਾਨੂੰ ਇੱਧਰ ਲਾਅ ਟ੍ਰਾਂਸਪੇਰੈਂਟ ਅਤੇ ਉਹਦੀ ਸਪੀਡੀ ਜਸਟਿਸ ਇੱਧਰਲੇ ਪਾਸੇ ਉਹਦੇ ਉੱਧਰ ਕੰਮ ਕਰਨੀ ਚਾਹੀਦੀ। ਮੰਗ ਮੰਗਟ ਸਾਹਿਬ, ਇੱਕ ਇਹਨਾਂ ਨੇ ਸਵਾਲ ਇਹਨਾਂ ਲੀਡਰ ਨੇ ਕੀਤਾ ਹੈਗਾ ਕਿ ਮੱਧ ਪ੍ਰਦੇਸ਼, ਰਾਜਸਥਾਨ ਅਤੇ ਹਰਿਆਣਾ ਦੇ ਵਿੱਚ ਸੋਧਿਆ ਕਾਨੂੰਨ ਜਿਹੜਾ ਆਪਣੇ ਆਪਣੇ ਸੂਬਿਆਂ ਵਿੱਚ ਲਾਗੂ ਕੀਤਾ ਹੈਗਾ ਅਤੇ ਤੁਸੀਂ ਨਹੀਂ ਕੀਤਾ ਹੈਗਾ, ਪੰਜਾਬ ਨੇ ਨਹੀਂ ਕੀਤਾ ਹੈਗਾ, ਇਸ ਮੰਗ ਬਾਰੇ ਕੀ ਕਹੋਗੇ? ਦੇਖੋ ਜੀ, ਜਿਹੜੇ ਅਮੈਂਡਮੈਂਟਸ ਹੋਏ ਹੈਗੇ ਆ ਜਿਹੜਾ ਪ੍ਰੋਟੈਕਸ਼ਨ ਆਫ ਚਿਲਡਰਨ ਅਗੇਂਸਟ ਸੈਕਸ਼ੂਅਲ ਅਫੈਂਸ, ਇਹਦੇ 'ਚ ਜਿਹੜੇ ਅਮੈਂਡਮੈਂਟਸ ਹੋਏ ਆ ਉਹ ਅਮੈਂਡਮੈਂਟਸ ਸਾਡੀ ਗਵਰਨਮੈਂਟ ਵੀ ਲਾਗੂ ਕਰੂਗੀ ਜੇ ਹੁਣ ਇਹਨਾਂ ਨੇ ਉਹ ਦਿੱਤਾ ਹੈਗਾ ਆ ਜੀ, ਬਿਲਕੁਲ ਕਰਾਂਗੇ। ਬਟ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ IPC ਦੇ ਜਿਹੜਾ 376 ਹੈਗਾ ਜੀ ਉਹ ਆਲਰੇਡੀ ਇਹਨੂੰ ਕਵਰ ਕਰਦਾ ਹੈਗਾ ਜੀ, ਐਨੀ ਅਫੈਂਸ ਇਰਰਿਸਪੈਕਟਿਵ ਆਫ ਜੈਂਡਰ, ਜੇ ਆਪਣੇ 12 ਸਾਲ ਤੋਂ ਘੱਟ ਏਜ ਹੈਗਾ ਹੈ ਜੀ ਤੇ ਉਹਦੇ ਵਿੱਚ ਦਰ ਇਜ਼ ਅ ਪ੍ਰੋਵੀਜ਼ਨ 376 ਏਜ। ਤੁਹਾਨੂੰ ਲੱਗਦਾ ਕਿ ਬੇਲੋੜੀ ਮੰਗ ਚੁੱਕੀ ਗਈ ਆ? ਹਾਂਜੀ, ਬੇਲੋੜੀ ਮੰਗ ਚੁੱਕੀ ਗਈ ਆ। ਨਹੀਂ ਜੀ, ਮੈਂ ਇਸ ਗੱਲ ਨੂੰ ਨਹੀਂ ਕਹਿੰਦਾ। ਨਹੀਂ, ਤੁਸੀਂ ਇੱਕ ਪਾਸੇ ਕਹਿ ਰਹੇ ਨਾ IPC ਧਾਰਾ 376 ਇਸ ਨੂੰ ਕਵਰ ਅਪ ਕਰ ਰਹੀ ਹੈ, 376 ਦੀ ਗੱਲ ਕਰ ਰਹੇ ਤੁਸੀਂ, ਉਹਨੂੰ ਕਵਰ ਅਪ ਕਰ ਰਹੀ ਹੈ। ਹਾਂਜੀ, ਤੇ ਇਹਦਾ ਮਤਲਬ ਤਾਂ ਫਿਰ ਇਹੀ ਬਣਦਾ ਨਾ ਕਿ ਬੇਲੋੜੀ ਮੰਗ ਹੈ ਤੁਹਾਨੂੰ ਲੱਗਦਾ? ਨਹੀਂ, ਮੈਂ ਇਹ ਵੀ ਨਹੀਂ ਕਹੂੰਗਾ ਜੀ। ਇਹਦਾ ਮਤਲਬ ਕਾਨੂੰਨ ਹੈਗਾ, ਕਾਨੂੰਨ ਹੈਗਾ ਜੀ, ਅਸੀਂ ਲਾਅ ਇਨਫੋਰਸਮੈਂਟ ਵਾਸਤੇ ਵਾਲੇ ਪਾਸੇ ਧਿਆਨ ਨਹੀਂ ਦੇ ਰਹੇ। ਦੇਖੋ KP ਜੀ, ਐਂ ਹੈ ਵੀ ਜਿਹੜਾ ਕੋਈ ਵੀ ਸੈਂਟਰਲ ਐਕਟ ਹੈਗਾ ਹੈ ਉਹ ਜਿਹੜਾ ਕੋਰਟ ਹੈਗਾ ਹੈ ਉਹਦੇ 'ਤੇ ਨਿਰਭਰ ਕਰਦਾ ਹੈ ਕਿ ਉਹਨੂੰ, ਮੇਰੇ ਖਿਆਲ ਨਾਲ ਬਾਠ ਸਾਹਿਬ ਥੋੜ੍ਹਾ ਕਲੀਅਰ ਕਰ ਦਿਓ, ਬਾਠ ਥੋੜ੍ਹਾ ਕਲੀਅਰ ਕਰ ਦਿਓ, ਇਹਨਾਂ ਨੇ IPC ਧਾਰਾ 376 ਦਾ ਜ਼ਿਕਰ ਕੀਤਾ, ਉਸ ਨੂੰ ਥੋੜ੍ਹਾ ਮਸਲਾ ਸੁਝਾ ਦਿਓ। ਇੱਕ ਪਾਸੇ ਕਹਿ ਰਹੇ ਉਹਨੂੰ ਕਵਰ ਅਪ ਕਰ ਰਹੀ ਹੈ, ਇਹ ਕੁਝ ਹੱਦ ਤੱਕ ਜਿਹੜੇ ਠੀਕ ਨੇ, ਪਰ ਜਿਹੜੀ ਇੱਥੇ ਜਿਹੜੀ ਇਸ਼ੂ ਜਿਹੜਾ ਇੱਥੇ ਹੈ ਨਾ ਕਿ ਇੱਕ ਤਰ੍ਹਾਂ ਦੋ ਤਰ੍ਹਾਂ ਦੇ ਲਾ, ਇੱਕ ਤਾਂ ਜਨਰਲ ਆ ਜਿਹੜਾ IPC ਹੈ ਉਹ ਇੱਕ ਜਨਰਲ ਆ ਵਾ ਜਿਹੜਾ ਸਾਰਿਆਂ ਦੇ ਲਈ ਮਤਲਬ ਲਾਗੂ, ਸਾਰਿਆਂ 'ਤੇ ਲਾਗੂ ਹੁੰਦਾ, ਪਰ ਇਹ ਜਿਹੜਾ ਐਕਟ ਹੈ ਨਾ ਪ੍ਰੋਟੈਕਸ਼ਨ ਆਫ ਚਿਲਡਰਨ ਫਰੋਮ ਸੈਕਸੁਅਲ ਓਫੈਂਸਿਸ, ਇਹ ਸਿਰਫ ਸਪੈਸੀਫਿਕ ਐਕਟ ਆ ਜਿਹੜਾ ਸਿਰਫ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ, ਬੱਚਿਆਂ ਨੂੰ ਪ੍ਰੋਟੈਕਟ ਕਰਨ ਲਈ ਬਣਾਇਆ ਹੋਇਆ, ਔਰ ਉਹ ਵੀ ਬੱਚਿਆਂ ਨੂੰ ਵੀ ਸੈਕਸੁਅਲ ਓਫੈਂਸਿਸ ਤੋਂ, ਇਹ ਨਾ ਹੀ ਉਹਦੇ ਟਾਈਟਲ ਤੋਂ ਹੀ ਜਿਹੜਾ ਐਕਟ ਹੈ ਨਾ ਉਹਦੇ ਟਾਈਟਲ ਤੋਂ ਹੀ ਇਹ ਗੱਲ ਜਿਹੜੀ ਕਲੀਅਰ ਹੈਗੀ। ਹਾਂ, ਹੁਣ ਇਹਦੇ ਵਿੱਚ ਜਿਹੜਾ ਵਾ ਸੈਂਟਰ ਨੇ, ਮੈਂ ਦੱਸਿਆ ਸੀ ਕਿ ਸੈਂਟਰ ਨੇ 2018 ਦੇ ਵਿੱਚ ਜਿਹੜੀ ਆ ਉਹ ਅਮੈਂਡਮੈਂਟ ਕੀਤੀ ਹੈ, ਅਤੇ ਜਿਹਦੇ ਵਿੱਚ ਹੈ ਕਿ ਉਦੋਂ ਜਿਹੜੀ ਆ ਇਸ ਐਕਟ ਦੇ ਅੰਡਰ ਵੀ ਡੈਥ ਦੀ ਜਿਹੜੀ ਪ੍ਰੋਵੀਜ਼ਨ ਹੈ, ਡੈਥ ਸੈਂਟੈਂਸ ਦੀ ਜਿਹੜੀ ਪ੍ਰੋਵੀਜ਼ਨ ਹੈ ਉਹ ਕੀਤੀ ਗਈ ਹੈ। ਇਸ ਨੂੰ ਕੁਝ ਸਟੇਟਾਂ ਨੇ ਜਿਹੜਾ ਵਾ ਉਹ ਉਹਨਾਂ ਦੀਆਂ ਅਸੈਂਬਲੀਆਂ ਨੇ ਜਿਹੜਾ ਅਡੋਪਟ ਕੀਤਾ, ਅਡੋਪਟ ਕਰ ਲਿਆ, ਸਾਡੇ ਪੰਜਾਬ ਦੇ ਵਿੱਚ ਅਜੇ ਜਿਹੜਾ ਅਡੋਪਟ ਨਹੀਂ ਕੀਤਾ। ਵਜ੍ਹਾ ਕੀ? ਕਿਉਂਕਿ ਇਹ ਸੈਂਟਰਲ ਐਕਟ ਹੈ, ਸੈਂਟਰਲ ਐਕਟ ਜਿਹੜਾ ਵਾ ਜੇ ਪੰਜਾਬ ਨੂੰ ਅਡੋਪਟ ਕਰਦਾ ਤਾਂ ਅਡੋਪਟ ਕਰਨ ਤੋਂ ਬਾਅਦ ਵੀ ਉਹ ਪ੍ਰੈਜੀਡੈਂਟ ਦੇ ਕੋਲ ਜਿਹੜਾ ਸੈਂਕਸ਼ਨ ਦੇ ਲਈ ਜਾਣਾ, ਉਹ ਉਹਨੂੰ ਸੈਂਕਸ਼ਨ ਕਰਨਗੇ, ਉਸ ਤੋਂ ਬਾਅਦ ਹੀ ਸਾਡਾ ਨੋਟੀਫਾਈ ਹੋਏਗਾ, ਫਿਰ ਹੀ ਜਿਹੜਾ ਲਾਭ ਬਣ ਸਕਦਾ। ਹੁਣ ਮੈਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦਾ ਕਿ ਪੰਜਾਬ ਗਵਰਨਮੈਂਟ ਨੇ ਹੁਣ ਤੱਕ ਕੀਤਾ ਕਿਉਂ ਨਹੀਂ, ਇਹ ਚਾਹੀਦਾ ਸੀ। ਇਹੋ ਜਿਹੀ ਜਿਹੜੀ ਇਸ਼ੂ ਹੈ ਇਹਨੂੰ ਬੜੇ ਅਰਜੈਂਟਲੀ ਸ਼ਾਇਦ ਪਿਛਲੇ ਸਮੇਂ 'ਚ ਇਲੈਕਸ਼ਨਾਂ ਦੇ ਵਿੱਚ ਰੁੱਝੇ ਰਹੇ ਨੇ, ਕਾਫੀ ਆਈਆਂ ਨੇ ਜਾਂ ਕਿਸ ਗੱਲ 'ਤੇ ਜਿਹੜੀ ਸਟੇਟ ਹੈ ਉਹ ਕਾਫੀ ਬਿਜ਼ੀ ਰਹੀ ਹੈ, ਅਤੇ ਕਿੰਨੇ ਸਾਲਾਂ ਤੋਂ ਪੈਂਡਿੰਗ ਹੈ ਜਿਹੜੀ 18 ਤੋਂ ਬਾਅਦ ਕਰਨੀ ਸੀ, 18 ਤੋਂ ਬਾਅਦ ਕਰਨੀ ਸੀ, 18 ਤੋਂ ਬਾਅਦ ਜਿਹੜਾ ਵਾ ਇਹ ਆਇਆ। ਤੁਸੀਂ ਲੋਕਾਂ ਨੇ ਡਿਮਾਂਡ ਨਹੀਂ ਕੀਤੀ ਪਹਿਲਾਂ? ਨਹੀਂ, ਕਿਸੇ ਸਟੇਟ ਅਸੈਂਬਲੀ ਦੇ ਵਿੱਚ ਆਈ ਨੋ ਕਿ ਉੱਥੇ ਇਹੋ ਜਿਹਾ ਕੋਈ ਇਸ਼ੂ ਨਹੀਂ ਉੱਠਿਆ ਕਿਸੇ ਵੀ ਪਾਰਟੀ ਵੱਲੋਂ। ਗੱਲ ਇਹ ਹੈ ਬਿਲਕੁਲ ਨਹੀਂ ਕੀਤੀ ਵੀ ਹੈਗੀ, ਪਰ ਇਹ ਕਿਤੇ ਨਾ ਕਿਤੇ 376A ਹੈ ਜਿਹੜਾ ਨਾ ਉਹ ਇਹਨੂੰ ਕਵਰ ਕਰਦਾ ਹੈਗਾ, ਇਸ ਕਰਕੇ ਹੋ ਸਕਦਾ ਕਿ ਕੁਛ ਹਾਲੇ ਤੱਕ ਲੋੜ ਮਹਿਸੂਸ ਨਾ ਕੀਤੀ ਹੋਵੇ। ਪਰ ਮੈਂ KP ਜੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਦੋਂ ਵੀ ਕੋਈ ਲਾਅ ਬਣਦਾ ਹੈਗਾ ਨਾ, ਲਾਅ ਬਣਨ ਤੋਂ ਬਾਅਦ ਉਹਨੂੰ ਇੰਨਾ ਟਾਈਮ ਲੱਗ ਜਾਂਦਾ ਉਹਨੂੰ ਸੈਟਲ ਡਾਊਨ ਹੋਣ ਵਾਸਤੇ, ਪਹਿਲਾਂ ਉਹਦਾ ਇੰਨਾ ਮਿਸਯੂਜ਼ ਹੁੰਦਾ। ਮਿਸਯੂਜ਼ ਤੋਂ ਭਾਵ ਇਹ ਹੈਗਾ, ਦਿੱਲੀ ਦੇ ਵਿੱਚ ਇੱਕ ਗੈਂਗਰੇਪ ਹੋਇਆ ਸੀ, ਉਸ ਤੋਂ ਬਾਅਦ ਹੌਜ ਪੌਜ ਦੇ ਵਿੱਚ ਫਟਾਫਟ ਇੰਨੇ ਲਾਅ ਬਣਾਤੇ, ਇੰਨੇ ਲਾਅ ਬਣਾਤੇ ਜਿਹਦੀ ਆੜ ਦੇ ਵਿੱਚ ਇੰਨੇ ਜ਼ਿਆਦਾ ਬੰਦੇ ਪਿੱਸੇ, ਇੰਨੇ ਜ਼ਿਆਦਾ। ਅੱਜ ਇੱਥੇ ਤੱਕ ਕਹਾਣੀ ਆ ਗਈ ਕਿ ਇੱਕ
ਜਿਹੜੀ ਹੈਗੀ ਆ ਕਲੈਰੀਕਲ ਜੌਬ ਕੰਮ ਕਰਨ ਵਾਲੀ ਨੇ ਇੱਕ ਐਪਲੀਕੇਸ਼ਨ ਜਿਹੜੀ ਹੈਗੀ ਚੀਫ ਜਸਟਿਸ ਆਫ ਇੰਡੀਆ ਦੇ ਖਿਲਾਫ ਲਾਤੀ ਇਸ ਐਕਟਾਂ ਦੇ ਥੱਲੇ ਹੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਕਿ ਜਦੋਂ ਐਕਟ ਬਣਾਉਣ ਤਾਂ ਬਹੁਤ ਹੀ ਸਮਝਦਾਰੀ ਦੇ ਨਾਲ ਔਰ ਲੋਕਾਂ ਦੀ ਅਵੇਅਰਨੈਸ ਦੇ ਨਾਲ ਲੋਕਾਂ ਦੇ ਵਿੱਚ ਲਿਆ ਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਫਿਰ ਅਵੇਅਰ ਕਰਨਾ ਚਾਹੀਦਾ। ਅਦਰਵਾਈਜ਼ ਜਿਹੜਾ ਹੈਗਾ ਤੁਸੀਂ ਫਾਂਸੀ ਸਜ਼ਾ ਦੇ ਹੱਕ ਵਿੱਚ ਹੋ ਜਾਂ ਨਹੀਂ? ਮੈਂ ਬਿਲਕੁਲ ਦੇਖੋ ਇਸ ਮੈਂ ਪਰਸਨਲੀ ਮੈਂ ਬਿਲਕੁਲ ਨਹੀਂ ਹੈਗਾ ਹੱਕ ਪਾਰਟੀ ਵੱਲੋਂ। ਮੈਂ ਦੇਖੋ ਮੇਰੀ ਸੁਣੋ ਤੁਸੀਂ, ਮੈਂ ਇਹ ਗੱਲ ਕਹਿਣਾ ਹੈ ਪਰਸਨਲੀ ਮੈਂ ਇਹ ਗੱਲ ਕਰਦਾ ਹੈਗਾ ਕਿ ਉਸ ਬੰਦੇ ਨੂੰ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਹੈ ਪਾਰਟੀ ਹੱਕ ਵਿੱਚ ਹੈ ਜਾਂ ਨਹੀਂ, ਪਾਰਟੀ ਹੱਕ ਵਿੱਚ ਹੈ ਜਾਂ ਨਹੀਂ। ਨਹੀਂ ਪਾਰਟੀ ਦਾ ਮੈਂ ਹਾਲੇ ਤੱਕ ਵੀ ਉਹਨੇ ਜੀ ਪੁੱਛਿਆ ਮੈਂ ਨਹੀਂ, ਤੁਸੀਂ ਸਪੋਕਸਪਰਸਨ ਹੋ ਪਾਰਟੀ ਦੇ, ਕੋਈ ਵਿਊ ਦੇਣਾ ਵੀ ਨਹੀਂ ਚਾਹੁੰਦੇ? ਨਹੀਂ ਦੇਖੋ ਕਿ ਆਮ ਆਦਮੀ ਪਾਰਟੀ ਦਾ ਸਟੈਂਡ ਨਹੀਂ ਕਰਨਾ ਚਾਹੁੰਦੇ? ਨਹੀਂ ਨਹੀਂ ਦੇਖੋ, ਜਿਸ ਇਨਸਾਨ ਨੇ ਐਡਾ ਵੱਡਾ ਕੁਕਰਮ ਕੀਤਾ ਹੈਗਾ ਇੱਕ ਬੱਚੇ ਦੇ ਨਾਲ, ਤਾਂ ਅਸੀਂ ਪਾਰਟੀ ਲੈਵਲ ਤੇ ਵੀ ਇਹੀ ਗੱਲ ਕਰਾਂਗੇ ਕਿ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਮੈਂ ਪਰਸਨਲ ਨਾਲ ਵੀ ਇਹ ਦਿੱਤਾ ਹੈਗਾ ਕਿ ਐਜ਼ ਏ ਵਕੀਲ ਮੈਂ ਕਹਿਣਾ ਕਿ ਇਨਸਾਨ ਨੂੰ ਇੰਨਾ ਅਹਿਸਾਸ ਹੋਣਾ ਚਾਹੀਦਾ ਕਿ ਉਹਦੀਆਂ ਪੁਸ਼ਤਾਂ। ਜ਼ਿਆਦਾਤਰ ਵਕੀਲ ਫਾਂਸੀ ਦੇ ਹੱਕ ਵਿੱਚ ਨਹੀਂ ਹੁੰਦੇ, ਇਹਦਾ ਮਤਲਬ ਇਹ ਹੋਇਆ? ਅੱਧੇ ਲੋਕ ਜਿਹੜੇ ਇੱਕ ਪਾਸੇ ਵੱਲ ਆ, ਅੱਧੇ ਇੱਕ ਪਾਸੇ ਵੱਲ ਆ। ਈਵਨ ਕਿਉਂਕਿ ਜਿਹੜੀ ਆ ਨਾ ਇਹਦੀ ਡਿਬੇਟ ਵੱਧਦੀ ਜਾ ਰਹੀ ਹੈ, ਪੂਰਾ ਯੂਰਪ, ਲਗਭਗ ਪੂਰਾ ਯੂਰਪ ਔਰ ਬਹੁਤ ਸਾਰੇ ਹੋਰ ਦੇਸ਼ ਨੇ ਜਿਨ੍ਹਾਂ ਦੇ ਵਿੱਚ ਜਿਹੜੀ ਆ ਡੈਥ ਪੈਨਲਟੀ ਬਹੁਤ ਪਹਿਲਾਂ ਹੀ ਉਹਦੇ ਨਾਲੋਂ ਜਿਹੜੀ ਬਹਿਸ ਚੱਲ ਰਹੀ ਹੈ ਨਾ ਉਹਦੇ ਨਾਲੋਂ ਇੱਕ ਕਦਮ ਅੱਗੇ ਹੈ ਕਿ ਡੈਥ ਦੇ ਨਾਲੋਂ ਤੁਸੀਂ ਇੱਕ ਝਟਕਾ ਲਾ ਕੇ ਬੰਦੇ ਨੂੰ ਖਤਮ ਕਰ ਦਿੱਤਾ ਨਾ ਤੇ ਗਿਆ ਤੇ ਲੋਕ ਭੁੱਲ ਗਏ। ਪਰ ਜਿਹੜਾ ਤੁਸੀਂ ਜਿਹੜੀ ਦੂਜੀ ਆਲਟਰਨੇਟ ਸੈਂਟੈਂਸ ਹੈ ਕਿ ਉਹ ਹੀ ਵਿਲ ਬੀ ਇਨ ਪ੍ਰਿਜ਼ਨ ਟਿਲ ਹਿਸ ਨੈਚੁਰਲ ਡੈਥ। ਦੇਖੋ ਜਦੋਂ ਤੱਕ ਉਹਦੀ ਜਿਹੜੀ ਕੁਦਰਤੀ ਮੌਤ ਹੋਈ ਹੈ, ਯੂਐਸਏ ਦੇ ਵਿੱਚ ਕੇਪੀ ਸਿੰਘ ਜੀ ਪ੍ਰੋਵੀਜ਼ਨ ਹੈ, ਈਵਨ ਯੂਐਸਏ ਦੇ ਵਿੱਚ ਵੀ ਕੁਝ ਸਟੇਟਸ ਨੇ ਡੈਥ ਪੈਨਲਟੀ ਖਤਮ ਕਰਤੀ ਹੈ, ਕੁਝ ਸਟੇਟਸ ਵਿੱਚ ਨਹੀਂ। ਜ਼ਿਆਦਾ ਆਮ ਆਦਮੀ ਪਾਰਟੀ ਅਮਰ ਅਰੋੜਾ ਦੇ ਨਾਲ ਖੜੀ ਹੈ ਕਿ ਨਹੀਂ ਖੜੀ? ਬਿਲਕੁਲ ਆਮ ਆਦਮੀ ਪਾਰਟੀ ਅਮਰ ਅਰੋੜਾ ਇੱਕ ਸਵਾਲ ਹੈ ਦੇ ਨਾਲ ਖੜੀ ਹੈ ਆਮ ਆਦਮੀ ਪਾਰਟੀ ਤੋਂ, ਇਹ ਸਾਡਾ ਅਫੀਸ਼ੀਅਲ ਲੈਟਰ ਹੈ ਕਿ ਆਮ ਆਦਮੀ ਪਾਰਟੀ ਸਾਨੂੰ ਇਹ ਦੱਸ ਦੇਵੇ ਕਿ ਇਹਦੇ ਵਿੱਚ ਜਿਹੜਾ ਅਮੈਂਡਮੈਂਟ ਹੋਏ ਆ ਉਹ ਕੀ ਨੇ, ਆਰ ਦੇ ਅਵੇਅਰ ਕਿ ਉਹ ਕੀ ਅਮੈਂਡਮੈਂਟ ਹੋਏ ਆ? ਮਾਂਗੜ ਸਾਹਿਬ ਇੱਕ ਸਿੰਪਲ ਜਿਹਾ ਸਵਾਲ ਹੈ, ਮਾਂਗੜ ਸਾਹਿਬ ਤੁਹਾਨੂੰ ਸਵਾਲ ਕਰ ਲੈਣਾ ਮੈਂ, ਮਾਂਗੜ ਸਾਹਿਬ ਸਿੰਪਲ ਜਿਹਾ ਸਵਾਲ ਇੱਕ ਮਿੰਟ, ਫਾਂਸੀ ਸਜ਼ਾ ਦੇ ਹੱਕ ਵਿੱਚ ਕਾਂਗਰਸ ਜਾਂ ਨਹੀਂ? ਦੇਖੋ ਜੀ, ਐਜ਼ ਆ ਡੈਟਰੈਂਟ ਮੈਂ ਕਾਂਗਰਸ ਦੀ ਹੁਣ ਐਜ਼ ਆ ਡੈਟਰੈਂਟ ਇਟ ਇਜ਼ ਆ ਮਤਲਬ ਅ ਸਟੈਪ ਐਜ਼ ਆ ਡੈਟਰੈਂਟ ਇੱਕ ਹੈਗਾ ਆ, ਬਟ ਲੇਕਿਨ ਜਿੱਦਾਂ ਬਾਟ ਸਾਹਿਬ ਨੇ ਕਿਹਾ ਤੇ ਸਾਹਿਬ ਨੇ ਤੁਸੀਂ ਯਾਦ ਦੱਸੋ ਪਾਰਟੀ ਦਾ। ਦੇਖੋ ਜੀ, ਕਾਂਗਰਸ ਪਾਰਟੀ ਫਾਂਸੀ ਸਜ਼ਾ ਦੇ ਹੱਕ ਵਿੱਚ ਹੈ ਜਾਂ ਨਹੀਂ? ਦੇਖੋ ਜੀ, ਇਹ ਹੁਣ ਬੜਾ ਤੁਸੀਂ ਸਟ੍ਰੇਟ ਫਾਰਵਰਡ ਜਾ ਉਹ ਕਰ ਰਹੇ ਹੋ, ਪਰ ਮੇਰਾ ਇੱਕ ਪਰਸਨਲ ਤੁਹਾਡੇ ਤੋਂ ਕਾਊਂਟਰ ਕੁਐਸਚਨ ਹੈ ਕਿ ਫਾਂਸੀ ਦੀ ਸਜ਼ਾ ਦੇਣ ਨਾਲ ਇਹ ਕੇਸਿਸ ਇਨਸੀਡੈਂਟ ਖਤਮ ਹੋ ਜਾਣਗੇ? ਜੇ ਹੋ ਜਾਂਦੇ ਆ, ਮੈਂ ਤਾਂ ਇਹੀ ਸਵਾਲ ਕਰ ਰਿਹਾ, ਤੁਸੀਂ ਉਲਟਾ ਸਵਾਲ ਮੈਨੂੰ ਕਰ ਰਹੇ ਹੋ। ਗੱਲ ਤਾਂ ਉਹੀ ਹੈ, ਮੈਂ ਪੁੱਛ ਰਿਹਾ, ਤੁਸੀਂ ਉਲਟਾ ਸਵਾਲ ਮੈਨੂੰ ਕਰ ਰਹੇ ਹੋ। ਦੇਖੋ, ਕਾਂਗਰਸ ਫਾਂਸੀ ਸਜ਼ਾ ਦੇ ਹੱਕ ਵਿੱਚ ਆਇਆ ਨਹੀਂ? ਜੇ ਕੋਈ ਹੀਰੀਅਸ ਕਰਾਵੇ, ਯੈਸ ਨੋ ਜੇ ਸਤਿਪ ਨਹੀਂ, ਸਵਾਲ ਮੈਂ ਜਵਾਬ ਦਊਗਾ। ਜੇ ਕਿਸੇ ਨੇ ਹੀਨੀਅਸ ਕ੍ਰਾਈਮ ਕੀਤਾ ਹੈ, ਰੇਅਰੈਸਟ ਆਫ ਦੀ ਰੇਅਰੈਸਟ, ਤੁਸੀਂ ਇਹਨੂੰ ਹੀਨੀਅਸ ਕ੍ਰਾਈਮ ਮੰਨਦੇ ਹੋ ਕਿ ਨਹੀਂ? ਮੈਂ ਮੰਨਦਾ ਹਾਂ ਜੀ। ਫਾਂਸੀ ਸਜ਼ਾ ਦੇ ਹੱਕ ਵਿੱਚ ਹੈ ਕਾਂਗਰਸ? ਹੋਣੀ ਚਾਹੀਦੀ ਹੈ। ਫਿਰ ਸਵਾਲ ਤੁਹਾਨੂੰ ਕਰ ਰਿਹਾ ਧਾਰੀ ਸਾਹਿਬ, ਫਾਂਸੀ ਸਜ਼ਾ ਦੇ ਹੱਕ ਵਿੱਚ ਅਕਾਲੀ ਦਲ? ਬਿਲਕੁਲ, ਜਦੋਂ ਹੀਨੀਅਸ ਕ੍ਰਾਈਮ ਹੈਗਾ ਅਸੀਂ ਬਿਲਕੁਲ ਹੱਕ ਦੇ ਵਿੱਚ ਹੈ। ਬਾਟ ਸਾਹਿਬ, ਲਾਸਟ ਕਮੈਂਟ ਤੁਹਾਡੇ, ਕੀ ਫਾਂਸੀ ਨਾ ਰੁਕਣਗੇ ਬਲਾਤਕਾਰ? ਮੈਂ ਜੀ ਸਮਝਦਾ ਕਿ ਆਈ ਐਮ ਡਾਊਟਫੁੱਲ ਕਿ ਮੈਂ ਜਿਹੜਾ ਇਸ ਇਕੱਲੇ ਦੇ ਨਾਲ ਜਿਹੜੇ ਮੁੜ ਜਾਣਗੇ। ਮੈਂ ਜਿਹੜਾ ਇਸ ਤੋਂ ਅੱਗੇ ਜਿਹੜਾ ਬਰੋਡਰ ਇਸ਼ੂ ਲਈਏ, ਸਾਡਾ ਜਿਹੜਾ ਪੁਲਿਸ ਦਾ ਸਿਸਟਮ ਹੈ ਉਹਨੂੰ ਕਲੀਨਾਈਜ਼ ਕਰਨ ਦੀ ਲੋੜ ਹੈ,
ਉਹਦੇ 'ਚ ਸਿਆਸੀ ਦਖਲਅੰਦਾਜ਼ੀ ਖਤਮ ਕਰਨ ਦੀ ਲੋੜ ਹੈ, ਉਹਨੂੰ ਹੋਰ ਐਫੀਸ਼ੀਐਂਟ ਬਣਾਉਣ ਦੀ ਲੋੜ ਹੈ। ਅਸੀਂ ਵੇਖਦੇ ਹਾਂ ਜੀ ਪੁਲਿਸ ਵਾਲੇ ਜਿਹੜੇ ਆ ਕਿੰਨੀ ਉਹਨਾਂ ਦੀ ਜਿਹੜਾ ਬਹੁਤ ਜਿਹੜੀ ਟ੍ਰੇਨਿੰਗ ਹੈ ਉਹ ਘੱਟ ਹੈ, ਔਰ ਯੰਗ ਜਿਹੜੇ ਮੁੰਡੇ ਪੜ੍ਹੇ ਲਿਖੇ ਆ ਉਹ ਵੱਧ ਲਿਆਉਣੇ ਚਾਹੀਦੇ ਆ, ਯੰਗ ਮੁੰਡੇ ਅਤੇ ਕੁੜੀਆਂ ਜਿਹੜੀਆਂ ਵੱਧ ਜਿਹੜੀਆਂ ਲਿਆਉਣ, ਅਤੇ ਅਸੀਂ ਸਾਰਾ ਸਿਸਟਮ ਇਸ ਤਰ੍ਹਾਂ ਦਾ ਜਿਹੜਾ ਬਣਾਈਏ ਜਿਹਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਲੱਗੇ ਕਿ ਹਾਂ ਬਾਠ ਸਾਹਿਬ ਕਿ ਅਸੀਂ ਮੁਲਜ਼ਮ ਦਾ ਕੇਸ ਨਹੀਂ ਲੜਨਾ ਇਹੋ ਜਿਹੇ ਮਾਮਲੇ ਦੇ ਵਿੱਚ, ਇਹ ਗਲਤ ਆ। ਦੈਟ ਇਜ਼ ਅਗੇਂਸਟ ਲਾਅ, ਮੈਂ ਇੱਕੋ ਗੱਲ ਕਹਿਣੀ ਹੈ ਕਿ ਆਪਾਂ ਜਿਹੜਾ ਹੈਗਾ ਪੁਲਿਸ 'ਤੇ ਬਹੁਤ ਕੁਐਸਚਨ ਕਰੇ ਆ, ਮੈਂ ਆਈ ਐਮ ਡਾਊਟਫੁਲ ਕਿ ਜੁਡੀਸ਼ੀਅਲ ਸਿਸਟਮ ਹੈ ਜਿਹੜਾ ਉਹਦੀ ਵੀ ਓਵਰਹਾਲਿੰਗ ਹੋਣੀ ਬਹੁਤ ਜ਼ਰੂਰੀ ਹੈ। ਚਲੋ ਬਹੁਤ ਧੰਨਵਾਦ ਤਾਰਨੀ ਸਾਹਿਬ ਤੁਹਾਡਾ, ਬਾਠ ਸਾਹਿਬ ਤੁਹਾਡਾ ਬਹੁਤ ਧੰਨਵਾਦ, ਮਾਂਗੜ ਸਾਹਿਬ ਤੁਹਾਡਾ ਬਹੁਤ ਧੰਨਵਾਦ, ਜਗਤਾਰ ਸਿੰਘ ਸੰਘੇੜਾ ਤੁਹਾਡਾ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਸੰਜੀਦਾ ਮੁੱਦਾ ਹੈਗਾ, ਸੰਜੀਦਾ ਚਰਚਾ ਹੋਣੀ ਚਾਹੀਦੀ ਹੈ। ਅਸੀਂ ਬਹੁਤ ਹੱਦ ਤੱਕ ਕੋਸ਼ਿਸ਼ ਕੀਤੀ ਹੈ ਕਿ ਇਹ ਸੰਜੀਦਾ ਚਰਚਾ ਦਾ ਸੁਨੇਹਾ ਜਿਹੜਾ ਤੁਹਾਡੇ ਤੱਕ ਸਹੀ ਜਾਵੇ, ਜਾਗਰੂਕਤਾ ਸਮਾਜ ਦੇ ਵਿੱਚ ਆਵੇ। ਸਵਾਲ ਇੱਕ ਪੁੱਛਿਆ ਸੀ ਕਿ ਫਾਂਸੀ ਨਾ ਰੁਕਣਗੇ ਬਲਾਤਕਾਰ, ਇਸ ਸਵਾਲ ਦਾ ਜਵਾਬ ਆ ਸ਼ਾਇਦ ਬਹੁਤ ਵੱਡੀ ਡਿਬੇਟ ਮੰਗਦਾ ਹੈਗਾ, ਪਰ ਇਸ ਮੁੱਦੇ 'ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਮਾਮਲੇ ਦਾ ਹੱਲ ਨਿਕਲਣਾ ਚਾਹੀਦਾ, ਪੀੜਤਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਹੈਗਾ, ਤਾਂ ਜੋ ਰੋਜ਼ ਜਿਹੜੇ ਧਰਨੇ ਲੱਗਦੇ ਪਏ ਹੈਗੇ, ਰੋਜ਼ ਮੁਜ਼ਾਹਰੇ ਹੁੰਦੇ ਪਏ ਆ, ਉਹ ਨਾ ਹੋਣ। ਲੋਕਾਂ ਦਾ ਸਬਰ ਦਾ ਬੰਨ ਜੇ ਟੁੱਟਦਾ ਹੈਗਾ ਤਾਂ ਫਿਰ ਸਰਕਾਰਾਂ ਵਾਲੀ ਮੁਸ਼ਕਲਾਂ ਖੜੀਆਂ ਹੋ ਸਕਦੀਆਂ, ਇਹ ਸਰਕਾਰਾਂ ਨੂੰ ਸੋਚਣਾ ਪਵੇਗਾ। ਬਹੁਤ ਧੰਨਵਾਦ।